ਅਤੇ it is written in adoration by a saint addressing God. ਇਸ ਸ਼ੋਲੇ ਦੇ ਵਿੱਚ ਪੂਰਾ ਸ਼ੁਕਰਾਨਾ ਵਾ ਅਤੇ ਉਸ ਮਾਲਕ ਦਾ ਜਸ ਵੀ ਗਾਇਆ ਗਿਆ ਹੈ। ਅਤੇ ਸੀ ਜੋ ਵੀ ਉਸ ਮਾਲਿਕ ਨੇ ਜਿਹੜੀ ਰਚਨਾ ਰਚੀ ਹੈ, ਦੁਨਿਆਵੀ ਰਚਨਾ ਸਾਰੀ ਸ੍ਰਿਸ਼ਟੀ ਦੀ, ਦੁੱਖ ਸੁੱਖ ਤਾਂ ਹਰ ਇੱਕ ਦੇ ਵਿੱਚ ਆਉਂਦਾ, ਪਰ ਗੁਰੂ ਸਾਹਿਬਾਂ ਨੇ ਜੋ ਉਹ ਦੁੱਖ ਸੁੱਖ ਨਾ ਉਹਨੂੰ ਵਿਸਮਾਦ ਕਰਕੇ ਵੇਖਿਆ। ਦੇ ਸੀ ਐਵਰੀਥਿੰਗ ਵਿਦ ਆਈ ਆਫ ਅ ਸੇਂਟ, with adoration. They don't see it with a vision of despair. ਬਾਅਦ ਦੇ ਵਿੱਚ ਜੋ ਵੀ ਉਹ ਕੌਤਕ ਕਰ ਰਿਹਾ ਮਾਲਿਕ ਨਾ, ਉਸ ਵਿਸਮਾਦ ਦੇ ਵਿੱਚ ਉਹ ਕੌਤਕ ਬਿਆਨ ਕੀਤੇ ਹਨ। ਸੋ ਗੁਰੂ ਸਾਹਿਬ tells us, ਏਕ ਓਂਕਾਰ ਸੁਬਸਾਦ, ਤੂੰ ਸਾਹਿਬ ਹੋ ਸੇਵਕ ਕੀਤਾ, ਜਿਉ ਪਿੰਡ ਸਭ ਤੇਰਾ ਦਿੱਤਾ, ਕਰਨ ਕਰਾਉਣ ਸਭ ਤੂੰ ਹੈ ਇਹ ਨਾ ਹੀ ਕਿਛ ਸਾੜਾ। ਇਹ ਮਾਲਿਕ ਤੂੰ ਸਾਹਿਬ, ਤੂੰ ਮਾਲਕ ਵਾ, ਅਤੇ ਹਾਂ ਸੇਵਕ ਕੀਤਾ, ਮੈਂ ਤੇਰਾ ਬਣਾਇਆ ਹੋਇਆ ਵਾ, ਮੈਂ ਤੇਰਾ ਸੇਵਕ ਵਾਂ, ਅਤੇ ਜਿਉ ਪਿੰਡ ਸਭ ਤੇਰਾ ਦਿੱਤਾ। ਇਹ ਬਹੁਤ ਜ਼ਰੂਰੀ ਆ ਕਿ ਗੁਰੂ ਸਾਹਿਬਾਂ ਨੇ ਕਈ ਥਾਵਾਂ 'ਤੇ ਸਾਨੂੰ ਇਹ ਸ਼ਬਦ ਵਰਤਿਆ ਹੈ, ਜਿਉ ਪਿੰਡ। ਪਿੰਡ ਇਸ ਸਰੀਰ, ਜਿਉ ਇਸ ਜੀਵ ਆਤਮਾ। ਸੋ ਵੀ ਆਰ ਨੋਟ ਜਸਟ ਅ ਬੋਡੀ, ਵੀ ਆਰ ਆਲਸੋ ਅ ਜੀਵ। ਐਂਡ ਇਹ ਜਿਹੜੀ ਬਾਣੀ ਆ, ਇਹ ਜੀਵ ਵਾਸਤੇ ਖੁਰਾਕ ਵਾ। ਸਰੀਰ ਵਾਸਤੇ ਤਾਂ ਖੁਰਾਕ ਆਪਾਂ ਬਾਹਰ ਖਾਂਦੇ ਹਾਂ, ਪਰ ਜਿਹੜੀ ਜੀਵ ਆਤਮਾ, ਨਾਮ ਦਾ ਖੁਰਾਕ, ਨਾਮ ਦੀ ਖੁਰਾਕ ਇਹਨੂੰ ਚਾਹੀਦੀ ਆ। ਸੋ ਜਿਉ ਪਿੰਡ ਸਭ ਤੇਰਾ ਦਿੱਤਾ। ਸੋ ਜੀਵ ਅਤੇ ਸਰੀਰ ਉਹਦਾ ਬਣਾਇਆ ਹੋਇਆ ਵਾ, ਅਤੇ ਜੋ ਇਹ ਸਰੀਰ ਕਰਦਾ ਵਾ, ਕਰਨ ਕਰਾਉਣ ਸਭ ਤੂੰ ਹੈ ਹੀ ਇਜ਼ ਅ ਡਰਾਈਵਿੰਗ ਫੋਰਸ ਹੈ, ਨਾ ਹੀ ਕਿਛ ਅਸਾੜਾ। ਸਾਡਾ ਇਸ ਧਰਤੀ ਦੇ ਵਿੱਚ ਕੋਈ ਸਾਡਾ ਆਪ ਦੀ ਕੋਈ ਚੀਜ਼ ਹੈ ਨਹੀਂ, ਸਾਰੀ ਉਹਦੀ ਦਿੱਤੀ ਹੋਈ ਚੀਜ਼ ਆ ਸਾਡੀ, ਹੈ ਨਾ ਹੀ ਕਿਛ ਅਸਾੜਾ। ਅਸਾੜਾ ਮੀਨਸ ਸਾਡਾ। ਇਹਦਾ ਸੈਕਿੰਡ ਪਤਾ ਗੁਰੂ ਜੀ ਕਹਿੰਦੇ ਆ, ਤੁਮੇ ਪਠਾਏ ਤਾਂ ਜਗ ਮੇ ਆਏ, ਜੋ ਤੁਧ ਪਾਣਾ ਸੇ ਕਰਮ ਕਮਾਏ, ਤੁਧ ਤੇ ਬਾਹਰ ਕਿਛ ਨਾ ਹੋਵਾ, ਤਾਪੀ ਨਾ ਹੀ ਕਿਛ ਘਾੜਾ। ਤੁਮੇ ਪਠਾਏ, ਤੂੰ ਸਾਨੂੰ ਭੇਜਿਆ ਇੱਥੇ ਦੁਨੀਆ ਵਿੱਚ, ਅਸੀਂ ਫਿਰ ਜਗ ਮੇ ਆਏ ਹਾਂ, ਅਤੇ ਜੋ ਤੁਧ ਪਾਣਾ ਸੇ ਕਰਮ ਕਮਾਏ, ਜਿਵੇਂ ਤੇਰੀ ਖੁਸ਼ੀ ਆ, ਜਿਵੇਂ ਤੈਨੂੰ ਚੰਗਾ ਲੱਗਦਾ ਵਾ। ਆਈ ਡੂ ਐਸ ਯੂ ਵਿਲ, ਆਈ ਡੂ ਐਸ ਯੂ ਵਿਲਡ it to be. I do as your pana comes into play. Jo tus pana se karma kamaye, and tutte baar kish na hova. I have done nothing by myself. Everything is according to your hukam, to your pana. Tapi na hi kish kaada. Mainu is karan, because you are the doer and everything is happening in your pana, in your hukam, ਮੈਨੂੰ ਕੂੜ ਵਾਲੀ ਕੋਈ ਗੱਲ, ਕੋਈ ਚਿੰਤਾ, ਕੋਈ ਫਿਕਰ ਨਹੀਂ ਇਸ ਗੱਲ ਦੇ ਵਿੱਚ। ਆਈ ਹੈਵ ਨੋ ਐਂਜ਼ਾਈਟੀ ਐਟ ਆਲ, ਬਿਕਾਜ਼ ਐਵਰੀਥਿੰਗ ਇਜ਼ ਡਨ ਬਾਈ ਯੂ। ਆਈ ਸਰੈਂਡਰ ਮਾਈ ਸੈਲਫ ਟੂ ਯੂ ਕੰਪਲੀਟਲੀ। Translation says, I am not anxious at all, which is correct, since I have surrendered myself to you. In the third pada, Guruji says, Uha hukam tumhara suniye, Iya harjas tera paniye, Ape lekh lekhe ape, Tum sunna hi kisi chada. Uha hukam tumhara suniye. Now, translation says, in the world hereafter, the hukam of your command is heard. Here, the translation is not so correct, because it's not only in the world hereafter that we hear his hukam. ਅਵਸਥਾ, ਉਸ ਅਵਸਥਾ ਵਿੱਚ ਜਿੱਥੇ ਤੂੰ ਵਸਦਾ ਮਾਲਿਕ, ਉੱਥੋਂ ਤੇਰੇ ਹੁਕਮ ਦੀ ਪਹਿਚਾਣ ਅਤੇ ਸੋਝੀ ਆਉਂਦੀ ਆ। ਉਹਾਂ ਹੁਕਮ ਤੁਮਾਰਾ ਸੁਣੀਏ। At that plane, at that dimension where you operate everything within me, in your ਦਸਵਾਂ ਦਵਾਰ, I understand and I listen to your hukam. Uha hukam tumhara suniye. Iya, in this physical world, har jas tera paniye. In this physical world, I sing your praises. Main tera jas ga raha hai. And ape lekhe ape. Ape jo main kar raha haan, tu lekha bhi pa dena. You write my karmic accounts. And in your mercy, tu alekh bhi kar dena. You wipe out my accounts also. Ape lekhe ape. ਤੁਮਸੇ ਨਾ ਹੀ ਕਿਸੇ ਝਾੜਾ, ਤੇਰੇ ਨਾਲ ਕੋਈ ਝਗੜਾ ਹੈ ਨਹੀਂ ਕਿ ਆ ਤੂੰ ਕਿਉਂ ਲਿਖਿਆ, ਕਿਉਂ ਤੂੰ ਇਹ ਮੇਟ ਦਿੱਤਾ। ਨੋਬਡੀ ਕੈਨ ਕੁਐਸਚਨ ਯੂ। ਸੋ ਝਾੜਾ ਇਸ ਝਗੜਾ, ਤੁਮਸੇ ਨਾ ਹੀ ਕਿਸ ਝਾੜਾ। ਤੂੰ ਪਿਤਾ ਸਭ ਬਾਰਕ ਥਾਰੇ, ਜੋ ਖੇਲਾ ਵੇ ਤੇ ਉਹ ਖੇਲਨ ਹਾਰੇ, ਉਜੜ ਮਾਰ ਸਭ ਤੁਮੀ ਕੀ ਨਾ ਚਲੇ ਨਾ ਹੀ ਕੋ ਵੇ ਪਾੜਾ। ਹੇ ਮਾਲਿਕ, ਤੂੰ ਸਾਰਿਆਂ ਦਾ ਪਿਤਾ ਵਾਂ, ਅਤੇ ਅਸੀਂ ਸਾਰੇ ਤੇਰੇ ਬਾਰਕ ਵਾਂ, ਬੱਚੇ ਹਾਂ। ਜੋ ਖੇਲਾਵੇ,
ਜੋ ਤੂੰ ਸਾਨੂੰ ਨਚਾਉਂਦਾ ਨਾ, ਅਸੀਂ ਨੱਚਦੇ ਹਾਂ। ਜੋ ਖਿਲਾਵੇ ਤੋ ਖੇਲਣ ਹਾਰੇ। ਉਜੜ ਮਾਰਗ, ਉਜੜ ਤੇ ਮਾਰਗ। ਉਜੜ ਟੂ go into wilderness and into difficulties, ਤੇ ਮਾਰਗ ਜਿਹੜਾ ਤੇਰਾ ਮਾਰਗ ਆ, ਪੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰੂ ਵੱਡਾ ਭਾਗੀ ਪਾਇਆ। ਚੰਗੇ ਮਾਰਗ, to go off track and to be on track, ਸਭ ਤੁਮ ਹੀ ਕੀਨਾ। It is actually part of a play. ਚਲੇ ਨਾ ਹੀ ਕੋਵੇ ਪਾੜਾ। Since you have put us on the path, whether we are on the path of destruction or the path of union towards you, nobody can go on a wrong path by himself. You are the driving force. ਚਲੇ ਨਾ ਹੀ ਕੋ ਵੇ ਪਾੜਾ। ਵੇ ਪਾੜਾ ਮੀਨਸ ਗਲਤ ਰਸਤਾ। ਜੇ ਅਸੀਂ ਕੁਰਾਏ ਪਏ ਹਾਂ, ਉਹ ਤੂੰ ਹੀ ਸਾਨੂੰ ਕੁਰਾਏ ਪਾਇਆ। ਬਿਕੋਜ਼ ਸਾਡੇ ਕਰਮਾਂ ਅਨੁਸਾਰ ਤੂੰ ਸਾਡੇ ਵਾਸਤੇ ਲਿਖ ਦਿੱਤਾ ਕਿ ਤੂੰ ਆ ਕੁਰਾਏ ਪਏਗਾ, ਤਕਲੀਫਾਂ ਵਿੱਚ ਆਏਗਾ। ਜਦੋਂ ਇੰਨਾ ਦੁੱਖ ਤੇਰੇ ਵਾਸਤੇ ਆ ਜਾਊਗਾ ਨਾ, ਉਹ ਦੁੱਖ ਤੇਰੇ ਵਾਸਤੇ ਦਾਰੂ ਬਣੂਗਾ। ਫਿਰ ਤੈਨੂੰ ਸੋਝੀ ਆਊਗੀ ਕਿ ਮੈਂ ਇਹ ਕੀ ਕਰ ਬੈਠਾ। ਫਿਰ ਤੂੰ ਮੇਰੇ ਵੱਲ ਆਏਗਾ। ਦੁੱਖ ਦਾਰੂ ਸੁੱਖ ਰੋਗ ਪਿਆ। ਬਿਕੋਜ਼ ਜਦੋਂ ਸੁੱਖ ਵਾਲਾ ਟਾਈਮ ਹੁੰਦਾ ਨਾ, ਜਾਂ ਸੁਖ ਧਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾ ਹੀ ਜਾਹੋਂ ਕਰੀ ਨਾ ਹੋਈ। ਸੋ ਉਜੜ ਮਾਰਗ ਸਭ ਤੁਮੀ ਕੀਨਾ, ਚਲੇ ਨਾ ਹੀ ਕੋ ਵੇ ਪਾੜਾ। ਇੱਕ ਬਿਸਾਏ ਰੱਖੇ ਗ੍ਰਹਿ ਅੰਤਰ, ਇੱਕ ਬਿਠਾਏ ਦੇਸ਼ ਦਿਸ ਅੰਤਰ। ਇੱਕ ਹੀ ਕੋ ਘਾਸ, ਇੱਕ ਹੀ ਕੋ ਰਾਜਾ, ਇਨਮੇ ਕਹੀਏ ਕਿਆ ਕੂੜਾ। ਇੱਕ ਬਿਸਾਏ ਰੱਖਿਆ ਗ੍ਰਹਿ ਅੰਤਰ। ਕਈਆਂ ਨੂੰ ਇਹ ਇੱਕ ਮਿੰਟ, ਕਈਆਂ ਨੂੰ ਤੂੰ ਵਸਾ ਦੇਣਾ, ਉਹਨਾਂ ਦੇ ਘਰ ਬਾਰ ਵਸਾ ਦੇਣਾ। ਰੱਖਿਆ ਗ੍ਰਹਿ ਅੰਤਰ, ਉਹਨਾਂ ਨੂੰ ਆਪਦੇ ਸਰੀਰ ਅੰਤਰ 'ਤੇ ਰੱਖਦਾ, ਉਹਦਾ ਮਨ ਉਹਨਾਂ ਦਾ ਕਾਬੂ ਰੱਖਦਾ ਵਾਂ। ਇੱਕ ਬਿਠਾਏ ਦੇਸ਼ ਦਿਸ ਅੰਤਰ। ਅਤੇ ਕਈਆਂ ਨੂੰ ਬਣਾ ਕੇ ਨਾ ਤੂੰ ਇੱਕ ਨਗਰੀ ਵਿੱਚੋਂ ਦੂਜੀ ਨਗਰੀ ਵਿੱਚ ਲੱਭਦੇ ਫਿਰਦੇ ਆ, ਮਾਇਆ ਲੱਭਦੇ ਫਿਰਦੇ ਆ, ਕਿਤੇ ਸ਼ਾਂਤੀ ਲੱਭਦੇ ਫਿਰਦੇ ਆ। ਇੱਕ ਬਿਠਾਏ ਦੇਸ਼ ਦਿਸ ਅੰਤਰ। ਇੱਕ ਹੀ ਕੋ ਘਾਸ, ਕਈਆਂ ਨੂੰ ਤੂੰ ਘਾਹ ਖਾਣ 'ਤੇ ਰੱਖ ਲੈਂਦਾ ਵਾ। ਸਮ ਆਫ ਦੈਮ literally have to eat grass. ਇੱਕ ਹੀ ਕੋ ਘਾਸ, ਇੱਕ ਹੀ ਕੋ ਰਾਜਾ, and some of them you make rulers. ਇਨਮੇ ਕਹੀਏ ਕਿਆ ਕੂੜਾ। Since it is your play and yours is a wondrous play, it is a play of ਵਿਸਮਾਦ। ਆਪਾਂ ਕਿਹੜੀ ਚੀਜ਼ ਨੂੰ ਆਪਾਂ ਕਹਿੰਦੇ, ਆਪਾਂ ਕਹਿ ਸਕਦੇ ਕਿ ਕੂੜਾ। ਜਦੋਂ ਖੇਡ ਸਾਰੀ ਤੇਰੀ ਆ, ਇਹਦੇ ਵਿੱਚ ਕੀ ਮਾੜੀ ਖੇਡ ਹੋ ਸਕਦੀ ਆ। It is all yours and your play is perfect. कवन सो मुक्ति कवन सो नरका, कवन से सारी कवन सो भगता, कवन सो दाना कवन सो होशा, कवन सो सुरता कवन जड़ा। So Guruji poses some question in this 6 pada, 8 questions. कवन सो मुक्ति, कौन किनू मुक्ति मिलती आ, ते कौन नरकां विच चले जांदा, कौन नरकां दी जीवनी जींदा वा। कई आपां वेखदे ना कि नरक दी जीवनी जी रहे हैं। कवन सो मुक्ति कवन सो नरका, कवन से सारी कौन सो भगता, केड़े कौन वा संसारी। Those who are totally involved in worldliness, and कौन सो भगता, and those जेड़े भगत हो तेरे। There's an entire difference between worldliness and spirituality. कौन सो दाना, कौन वा जेड़ा सियाना वा। कौन सो होशा, कौन वा जेड़ा घटिया सुभाव वाला, जेड़ा बड़ा नीच सुभाव वाला। कौन सो सुरता, ते कौन वा जेड़ा सुरत वाला वा। ते कवन जड़ा, जड़ा मीन्स जड़, मूर्ख। See, jada, the word jad actually literally means the roots. The roots are always attached to the ground. And kavan jada, it means someone who is very dense, someone who is very foolish. Kavan jada. In the next pada number 7, Guruji answers these 8 questions. Hukme mukti. ਉਹਦੇ ਹੁਕਮ ਵਿੱਚ ਸਾਨੂੰ ਮੁਕਤੀ ਮਿਲਦੀ ਆ। ਸੋ ਇਟਸ ਵੈਰੀ ਇੰਪੋਰਟੈਂਟ ਟੂ ਲਿਵ ਇਨ ਹਿਸ ਹੁਕਮ, ਹੁਕਮ ਰਜਾਈ ਚੱਲਣਾ। ਹੁਕਮੇ ਨਰਕਾ, ਉਹਦੇ ਹੁਕਮ ਅਨੁਸਾਰ ਹੀ ਇਨਸਾਨ ਨਰਕਾਂ ਨੂੰ ਜਾਂਦਾ ਵਾ ਅਤੇ ਨਰਕ ਦੀ ਜੀਵਨੀ ਜੀਂਦਾ ਵਾ। ਹੁਕਮ ਸੰਸਾਰੀ ਹੁਕਮੇ ਭਗਤਾ, ਉਹਦੇ ਹੁਕਮ ਅਨੁਸਾਰ ਹੀ ਬੰਦਾ ਸੰਸਾਰੀ ਜੀਵ ਬਣ ਜਾਂਦਾ, ਮਾਇਆ ਦੇ ਪਿੱਛੇ ਭੱਜਦਾ ਅਤੇ ਉਹਦੇ ਹੁਕਮ ਅਨੁਸਾਰ ਹੀ ਕੋਈ ਭਗਤੀ ਵੱਲ ਲੱਗਦਾ ਵਾ। ਹੁਕਮੇ ਹੋਸ਼ਾ, ਹੁਕਮੇ ਦਾਨਾ, ਅਤੇ ਉਹਦੇ ਹੁਕਮ ਅਨੁਸਾਰ ਹੀ ਕੋਈ ਬੰਦਾ। ਸੋ ਇਨ ਅਦਰ ਵਰਡਸ Guruji is saying his entire play covers the entire gamut, the entire canvas of all life. ਹੁਕਮੇ ਹੋਸ਼ਾ, ਉਹਦੇ ਹੁਕਮ ਅਨੁਸਾਰ ਹੀ ਬੰਦਾ ਕੋਈ ਬੜਾ ਹੋਸ਼ਾ, ਬੜਾ ਨਿਕੰਮਾ ਜਿਹਾ ਹੁੰਦਾ। ਹੁਕਮੇ ਦਾਨਾ, ਉਹਦੇ ਹੁਕਮ ਅਨੁਸਾਰ ਹੀ ਕੋਈ ਵੱਡਾ ਦਾਨੀ ਬਣ ਜਾਂਦਾ, ਸਿਆਣਾ ਬਣ ਜਾਂਦਾ।
ਦੂਜਾ ਨਾ ਹੀ ਅਵਰ ਧੜਾ, ਹੋਰ ਕੋਈ ਦੂਜਾ ਕੋਈ ਪੱਖ ਕੋਈ ਆਸਰਾ ਹੈ ਨਹੀਂ, ਤੇਰੇ ਹੁਕਮ ਅਨੁਸਾਰ ਹੀ ਸਭ ਕੁਛ ਹੋ ਰਿਹਾ। ਸਾਗਰ ਕੀ ਨਾ ਤੁਮ ਭਾਰਾ, ਇੱਕ ਖੜੇ ਰਸਾਤਲ ਕਰ ਮਨ ਮੁੱਗਾ ਵਾਰਾ, ਇੱਕ ਨਾ ਪਾਰ ਲੰਘਾਵੇ ਆਪੇ ਸਤਿਗੁਰ, ਜਿਨ ਕਾ ਸੱਚ ਬੇੜਾ। ਸਾਗਰ ਕੀ ਨਾ, ਇਹ ਸੰਸਾਰ ਸਾਗਰ ਨਾ ਅਤੁਮ ਭਾਰਾ, ਬਹੁਤ ਹੀ ਵੱਡਾ ਵਾ, ਬਹੁਤ ਸੰਸਾਰ ਸਾਗਰ ਦੀ ਗੱਲ ਵਾ। This world ocean of yours is really vast and huge. ਇੱਕ ਖੜੇ ਰਸਾਤਲ, but some in this world ocean they drown and they go to the deep depths of the underworld. ਰਸਾਤਲ ਥੱਲੇ ਚਲੇ ਜਾਂਦੇ ਆ, ਬੜੇ ਡੂੰਘਾਈ ਦੇ ਵਿੱਚ ਡੁੱਬ ਜਾਂਦੇ ਆ। ਕਰ ਮਨਮੁਖ ਗਵਾਰ, ਇਹ ਮਨਮੁਖ ਗਵਾਰ ਵਾ ਜਿਹੜੇ ਡੁੱਬ ਜਾਂਦੇ ਆ। ਪਰ ਇੱਕ ਨਾ ਪਾਰ ਲੰਘਾਵੇ ਆਪੇ ਸਤਿਗੁਰ, ਕਈਆਂ ਨੂੰ ਇਹ ਸੰਸਾਰ ਸਾਗਰ ਤੋਂ ਸਤਿਗੁਰ, ਯੂ ਨੋਟਿਸ ਇਸ ਸਸਾ ਤਤਿਨ ਸਿਆਰੀ ਗਗੇ ਨੌਂਕਰ ਰਾਰੇ ਨੌਂਕਰ, ਸ਼ਬਦ ਗੁਰੂ, ਸ਼ਬਦ ਗੁਰੂ, ਸਤਿਗੁਰੂ ਰੂਪ ਸਤਿਗੁਰੂ, ਇੱਕ ਨਾ ਪਾਰ ਲੰਘਾਵੇ ਆਪੇ ਸਤਿਗੁਰ, ਜਿਨ ਕਾ ਸੱਚ ਬੇੜਾ, ਜਿਨ੍ਹਾਂ ਦੀ ਬੇੜੀ, ਜਿਨ੍ਹਾਂ ਦਾ ਸਰੀਰ ਸੱਚ ਹੋ ਜਾਵੇ। ਨਾ ਸੱਚ ਕਿਵੇਂ ਆ? ਵੀ ਆਰ ਟੋਲਡ ਇਨ ਜਪਜੀ ਸਾਹਿਬ ਕਿ ਕਿਵ ਸਚਿਆਰਾ ਹੋਈਏ, ਕਿਵ ਕੂੜ ਹੈ ਟੁੱਟੇ ਪਾਸ। ਸੋ ਦ ਫਸਟ ਸਟੈਪ ਇਜ਼ ਟੂ ਬਿਕਮ ਸਚਿਆਰਾ। ਯੂ ਮਸਟ ਲਿਵ ਅ ਜੀਵਨੀ ਆਫ ਸੱਚ। ਸੱਚ ਬੋਲਣਾ ਚਾਹੀਦਾ, ਸੱਚ ਦੀ ਕਰਨੀ ਹੋਣੀ ਚਾਹੀਦੀ ਆ, ਸੱਚ ਨਾਮ ਜਪਣਾ ਚਾਹੀਦਾ ਵਾ, ਸੱਚ ਦੇ ਨਾਲ ਜੁੜਨਾ ਚਾਹੀਦਾ ਵਾ, ਅਤੇ ਸੱਚ ਦਾ ਰੂਪ ਬੰਦਾ ਫਿਰ ਹੋ ਜਾਂਦਾ। ਫਿਰ ਜਦੋਂ ਸੱਚ ਸਚਿਆਰ ਹੋ ਗਿਆ ਨਾ, ਫਿਰ ਤੇਰਾ ਬੇੜਾ, ਤੇਰਾ ਸਰੀਰ ਸੱਚਾ ਹੋ ਜਾਊਗਾ। ਉਸ ਬੇੜੇ ਨੂੰ, ਸੱਚੇ ਬੇੜੇ ਨੂੰ ਸਤਿਗੁਰ ਲੰਘਾ ਦਿੰਦਾ। ਇੱਕ ਨਾ ਪਾਰ ਲੰਘਾਵੇ ਆਪੇ ਸਤਿਗੁਰ, ਜਿਨ ਕਾ ਸੱਚ ਬੇੜਾ। ਕੌਤ ਕਾਲੀ ਹੁਕਮ ਪਠਾਇਆ, ਜੀ ਜੰਤੂ ਪਾਏ ਸਮਾਇਆ, ਵੇਖੇ ਵਿਕਸੇ ਸਭ ਰੰਗਮਾਨੇ, ਰਚਨ ਕੀਨਾ ਇੱਕ ਅਖਾੜਾ। ਕੌਤਕ ਕਾਲ, ਇੱਕ ਹੁਕਮ ਪਠਾਇਆ। Kautak is your wondrous play. In this wondrous play, you have Kal. Kal is the literally death. It refers to perishability. हर एक चीज़ ना नासवंत वा, जो भी बनाई है, जो भी दसदी आ, ते जी जंत उपाय समाया, ते इस काल दे विच ना, संसार सागर दे विच, संसार दे विच जी जंतु बना के तू फिर मेट देना वा। You translation is you absorb them back into yourself. No. जी जंत उपाय समाया. You then dissipate them into their various elements and origins. उपाय समाया. ਵੇਖੇ ਵਿਖੇ ਸਭ ਰੰਗਮਾਣੇ, ਤੂੰ ਵੇਖਦਾ, ਤੂੰ ਖੁਸ਼ ਹੋ ਕੇ ਵੇਖ ਰਿਹਾ ਵਾ, ਸਾਰੀਆਂ ਖੁਸ਼ੀਆਂ ਅਸਲ ਦੇ ਵਿੱਚ ਤੂੰ ਹੀ ਮਾਨ ਰਿਹਾ। ਰਚਨ ਕੀਨਾ ਇੱਕ ਅਖਾੜਾ। ਇਹ ਜਿਹੜਾ ਅਖਾੜਾ ਨਾ, ਸੰਸਾਰ ਰੂਪੀ ਜਿਹੜਾ ਪਿੜ ਵਾ, ਅਖਾੜਾ is a arena, is a place for wrestling bout. This world is like a arena, is like a wrestling bout, and it all belongs to one Lord. ਇੱਕ ਅਖਾੜਾ। ਵੱਡਾ ਸਾਹਿਬ ਵੱਡੀ ਨਾਹੀ, ਵੱਡਾ ਤਾਰ ਵੱਡੀ ਜਿਸ ਜਾਏ, ਅਗਮ ਗੋਚਰ ਬੇਅੰਤ ਅਤੋਲਾ ਹੈ ਨਾਹੀ ਕਿਛ ਆਹਾੜਾ। ਇਹ ਜਿਹੜਾ ਵਾਹਿਗੁਰੂ ਨਾ, ਉਹ ਵੱਡਾ ਸਾਹਿਬ ਵਾ ਅਤੇ ਵੱਡੀ ਨਾਹੀ, ਉਹਦਾ ਨਾਮ ਵੀ ਵੱਡਾ ਵਾ। ਵੱਡਾ ਦਾਤਾਰ ਅਤੇ ਵੱਡਾ ਦਾਤਾ ਵਾ। ਹੀ ਇਜ਼ ਆਲਵੇਜ਼ ਅ ਦਾਤਾ। ਹੀ ਨੈਵਰ ਟੇਕਸ ਐਨੀਥਿੰਗ ਫਰਮ ਯੂ। ਹੀ ਇਜ਼ ਓਨਲੀ ਅ ਗਿਵਰ. ਹੀ ਕੈਨ ਟੇਕ ਬੈਕ ਵਾਟ ਐਵਰ ਹੀ ਇਜ਼ ਗਿਵਨ ਯੂ, ਬਟ ਆਲਵੇਜ਼ ਹੀ ਇਜ਼ ਅ ਦਾਤਾ। ਵੱਡੀ ਜਿਸ ਜਾਈ, ਉਹਦੀ ਜਗ੍ਹਾ ਨਾ ਵੱਡੀ ਆ। ਗ੍ਰੇਟ ਇਜ਼ ਹਿਸ ਪਲੇਸ, ਸੱਚਖੰਡ। ਅਗਮ ਅਗੋਚਰ ਬੇਅੰਤ ਅਤੋਲਾ, ਕਿ ਅਪਹੁੰਚਵਾ। ਆਪਾਂ ਕੋਈ ਕਿਸੇ ਫਿਜ਼ੀਕਲ ਤਰੀਕੇ ਨਾਲ ਆਪਾਂ ਉੱਥੇ ਪਹੁੰਚ ਨਹੀਂ ਸਕਦੇ। ਅਗੋਚਰ, ਉਹ ਸਾਡੇ ਮਨ ਦੇ ਗੋਚਰੇ ਤੋਂ ਬਾਹਰ ਵਾ। ਬੇਅੰਤ ਇਜ਼ ਇਨਫਾਈਨਾਈਟ। ਅਤੋਲਾ, ਤੋਲ ਤੋਂ ਰਹਿਤ ਵਾ। ਆਪਾਂ ਕੋਈ ਕਦਰ ਨਹੀਂ ਉਹਦੀ ਪਾ ਸਕਦੇ, ਬਿਕੋਜ਼ ਇਜ਼ ਬਿਯੋਂਡ ਆਵਰ ਫੈਥਮ। ਇਹ ਨਾ ਹੀ ਕਿਛ ਆਹਾੜਾ, ਅਤੇ ਹੈ ਨਾ ਹੀ ਕਿਛ ਆਹਾੜਾ। ਉਹ ਮਿਣਿਆ ਨਹੀਂ ਜਾ ਸਕਦਾ। ਯੂ ਕੈਨ ਨੋਟ ਮੈਸ਼ਰ ਹਿਮ ਵਿਦ ਅ ਮੈਸ਼ਰਿੰਗ ਟੇਪ ਐਂਡ ਸੇ ਦਿਸ ਇਜ਼ ਹਾਊ ਬਿਗ ਹੀ ਇਜ਼। ਨਹੀਂ, ਹੈ ਨਾ ਹੀ ਕਿਛ ਆਹਾੜਾ। ਕੀਮਤ ਕੋਈ ਨਾ ਜਾਣੇ ਦੂਜਾ, ਆਪੇ ਆਪ ਨਿਰੰਜਨ ਪੂਜਾ। ਆਪ ਸੋ ਗਿਆਨੀ ਆਪ ਧਿਆਨੀ, ਆਪ ਸਤਿਗੁਰ ਧਾਤ ਗਾੜਾ। ਕੀਮਤ ਕੋਈ ਨਾ ਜਾਣੇ ਦੂਜਾ, ਕੋਈ ਹੋਰ ਦੂਜਾ ਨਾ, ਵਾਹਿਗੁਰੂ ਤੋਂ ਸਿਵਾਏ, ਵਾਹਿਗੁਰੂ ਤੋਂ ਇਲਾਵਾ ਹੋਰ ਕੋਈ ਨਹੀਂ ਉਹਦੀ ਕੀਮਤ ਪਾ ਸਕਦਾ। ਓਨਲੀ ਹੀ ਨੋਸ ਹਿਜ਼ ਐਕਚੁਅਲ ਵਰਥ ਐਂਡ ਲਿਮਿਟ। ਆਪੇ ਆਪ ਨਿਰੰਜਨ ਪੂਜਾ, ਅਤੇ ਅਸਲ ਦੇ ਵਿੱਚ ਉਹਦੀ ਮਾਇਆ ਤੋਂ ਲੈ ਪ੍ਰਭੂ ਦੀ ਨਾ ਆਪ ਹੀ ਪੂਜਾ ਕਰ ਰਿਹਾ, ਬਿਕੋਜ਼ ਹੀ ਇਜ਼ ਦ ਡਰਾਈਵਿੰਗ ਫੋਰਸ।
आप सो ज्ञानी, आप ही सारे ज्ञान वाला, आप ध्यानी, आप ही ध्यान जोड़न वाला, आप सतवंता अतगाड़ा, बहुत ही ज़्यादा सत्यवादी, सतवंता, ही इज एब्सोल्यूट ट्रूथ, उच्च आचरण वाला वा। आप सतवंता अतगाड़ा, अतगाड़ा मीन्स रियली डीप एंड प्योर इन एवरी एक्शन ऑफ हिज, सत्व, जो कार्य सत्व। केतड़िया दिन गुप्त कहाया, केतड़िया दिन सुन समाया, केतड़िया दिन धुंधू कारा आपे करता प्रगटड़ा। गुरु जी नाउ टेल्स अस अबाउट रब जदों आपदे आप सहभंग होया ना, पहलों सहभंग हो के वो गुप्त रहा सीगा, ही वॉज आप बाय हिमसेल्फ। केतड़िया दिन गुप्त कहाया, गुप्त मीन्स वेल इन अ वे लुकिया होया, अदिख सीगा। There was no creation yet, so he is by himself. Nobody could see him, he is by himself. बहुत ही जुगां दे विच इदां गुरु साहिब कहंदे मालिक इकल्ला सी, आप सी। फिर केतड़िया दिन सुन समाए, फिर सुन समाज, सुन अवस्था दे विच, अफुर अवस्था दे विच ना, he developed a state where he is aware of all surroundings, yet he is by himself. Afuravastha. And it is from this Sun Avastha state that he starts creating all creation. Ketala din Tundukara, and when he starts creating creation, first there is Tunda, there is mist. Ketala din Tundukara, Appe Karta, Pargatada, and then he himself manifests. Nirgunto Sargun Rupa Jagya. केतरे दिन तो दुकारा, आपे करता प्रगट रहा, आपे शक्ति सबल कहाया, and in his creation he creates all शक्ति। सबल में चंगे बल वाली, very powerful शक्ति is created by him, energy is created by him। आपे शक्ति सबल कहाया, आपे सूरा अमर चलाया, and he himself is the सूरमा, is the बहादुर, brave warrior who operates his universe, his world। अमर means राज, वड्डा राजा बन के ना बह गया आपदे सृष्टि दे विच। आपे सी वर्तायन अंतर, आपे सी थारगड़ा। Now again Guruji spoke about Shakti. Now Shakti is actually aspects of Maya. He created matter, which is Maya. He also created divine spirit. Ape Shakti, Ape Shiv Vartayanantar. That's divine matter, divine spirit is known as Shiv. Ape Shiv Vartayanantar, Ape Shital Thargada. So we are Shiv and Shakti. Sade vich Jyot vi are, which is Shiv. Not Shivji Devta, it is Shiv, which is actually Jyot, his spirit. Up, and then you have matter, which is our body made of 5 elements. And always matter has to lose to spirit. Spirit always prevails. So, ape shiv vartayanantar, ape sital thargada. जिसे निवाजे गुरमुख साजे नाम वसै तिस अनंत वाजे, तिसी सुख तिसी ठकुराई, तिस न आवे जम नेड़ा। एंड इस धरती साज के ना सिर्फ शक्ति दा मेल वर्त के, he then out of many people he created some गुरमुख्स जिन्हां नूं उन्हें निवाजना हुंदा, उच्ची अवस्था बख्शनी हुंदी, बख्शिश कीती हुंदी ना, उन्हां नूं गुरमुख बनाउंदा, गुरु दी शरण बख्शदा, सतगुरु दी शरण बख्शदा। जिसे निवाजे गुरमुख साजे, ते जेड़े गुरमुख हुंदे आ उन्हां दे अंदर नाम वस जांदा, नाम वसै तिस अनंत वाजे। ते जो नाम वस जावे अंदरों शब्द गूंजदे आ, बाणी दा नाद अंदरों गूंजदा वा, तिसी सुख तिसी ठकराई, ਉਹਦੇ ਰਾਹੀਂ ਗੁਰਮੁਖਾਂ ਨੂੰ ਸੁੱਖ ਮਿਲਦਾ ਤੇ ਠਕੁਰਾਈ ਠਾਕੁਰ ਬਣਦੇ ਆ, ਠਾਕੁਰਪੁਣਾ ਸਿਰਦਾਰੀ ਮਿਲਦੀ ਆ, ਦੇ ਐਗਜ਼ੋਲਟਡ ਕਿਸੇ ਨਾ ਆਵੇ ਜਮ ਨੇੜਾ। ਤੇ ਜਿਹਨੂੰ ਉਹ ਆਪ ਨਿਵਾਜ ਦੇਵੇ ਨਾ, ਜਮ ਉਹਨਾਂ ਦੇ ਨੇੜੇ ਜਾ ਹੀ ਨਹੀਂ ਸਕਦਾ। ਨੋ ਮਿਜ਼ਰੀ, ਨੋ ਤਕਲੀਫ, ਨੋ ਡਿਜ਼ੀਜ਼, ਨੋ ਦੁੱਖ ਕੈਨ ਗੋ ਨੀਅਰ ਦੈਮ। कीमत कागज कहीं नहीं जाए, को नानक बेअंत गोसाई,
ਆਦ ਮਦ ਅਨਪ੍ਰਭ ਸੋਈ ਹਾਥ ਤਿਸੈ ਕੇ ਨੇ ਬੇੜਾ। ਉਹ ਵਾਹਿਗੁਰੂ ਐਡਾ ਬੇਅੰਤ ਵਾ, ਆਪਾਂ ਕਾਗਜ਼ 'ਤੇ ਉਹਦੀ ਕੋਈ ਸਿਫਤ ਕਿਤੇ ਪੂਰੀ ਲਿਖ ਹੀ ਨਹੀਂ ਸਕਦੇ। ਕੀਮਤ ਕਾਗਜ਼ ਕਹੀ ਨਹੀਂ ਜਾਏ, ਬਿਆਨ ਨਹੀਂ ਕਰ ਸਕਦੇ। ਕੌਣ ਨਾਨਕ ਬੇਅੰਤ ਗੋਸਾਈ, ਉਹ ਤਾਂ ਅਪਾਰ ਪ੍ਰਿਥਵੀ ਦਾ ਮਾਲਕ ਵਾ। ਉਹ ਆਦ ਤੋਂ, ਰਾਈਟ ਫਰੋਮ ਦ ਬਿਗਨਿੰਗ, ਮਦ ਫਰੋਮ ਦ ਇੰਟਰਵੀਨਿੰਗ ਪੀਰੀਅਡ ਐਂਡ ਅੰਤ ਤੱਕ ਉਹ ਆਪ ਹੀ ਆ। ਹੱਥ ਤਿਸੈ ਕੇ ਨੇ ਬੇੜਾ, ਉਹਦੇ ਹੱਥ ਵਿੱਚ ਸਾਰੇ ਫੈਸਲੇ ਆ, ਅਤੇ ਉਹਦਾ ਫੈਸਲਾ ਨਾ ਪੂਰਾ ਨਿਆਂ ਕਰੇ ਕਰਤਾਰ। ਹੀ ਵਿਲ ਨੈਵਰ ਲਿਵ ਐਨੀ ਇਨਜਸਟਿਸ। ਤਿਸ ਸ਼ਰੀਕ ਨਾਹੀ ਰੇ ਕੋਈ, ਉਹਦੀ ਬਰਾਬਰੀ ਕਰਨ ਵਾਲਾ, there is no one equal to him। किसी बुत है जवाब ना होई। बुत है, actually the word butt is bahana. Butt means actually small. Normally we say butt in Punjabi literally means to something, a small idol, which is the representative of what they say is God in his entirety. Butt. And kisi butt hai jawab na hoi. No small representation of him can ever be a sufficient way of describing him. Tis rik nahi re koi, kisi butt hai jawab na hoi. See, butt hai, we read in Raag Asana, Sen nae butt karya o kar kar sunyam. Jira nai hunda na, he will take small messages from here, pass to the other house, buttiyan karda. Small messages. So similarly here the word butt is small. It's a representation. Kisi butt hai jawab na hoi, नानका प्रभु आपे आपे कर कर वेखे चोट खड़ा. So Guruji says, मेरा प्रभु जिन्हों मैं ध्याना वा, oh, he is by himself, complete by himself, and he is the doer. We come now to Sola number 11, Maru Mela Panjma. ਇਸ ਸੋਲਹੇ ਦੇ ਵਿੱਚ ਨਾ ਗੁਰੂ ਸਾਹਿਬਾਨ ਨੇ ਬਹੁਤ ਹਿੰਦੂ ਨਾਮ ਵਰਤੇ ਆ, ਜਿਹੜੇ ਆਮ ਦੇਵੀ ਦੇਵਤਿਆਂ ਵਾਸਤੇ ਵਰਤਦੇ ਆ, ਜਿਹੜੇ ਨਾਮ ਵਰਤੇ ਜਾਂਦੇ ਆ ਕ੍ਰਿਸ਼ਨ ਜੀ ਵਾਸਤੇ ਅਤੇ ਰਾਮਚੰਦਰ ਜੀ ਵਾਸਤੇ। ਅਤੇ ਬੜੀ ਕਮਾਲ ਦੇ ਨਾਲ ਗੁਰੂ ਸਾਹਿਬਾਨ ਨੇ ਇਸ ਸੋਲਹੇ ਦੇ ਵਿੱਚ ਉਹ ਨਾਮ ਦਰਜ ਕੀਤੇ ਆ। ਸੀ ਇਹ ਜਿਹੜਾ ਸੋਲਹਾ ਨਾ, ਇਟਸ ਅ ਵੈਰੀ ਲੌਂਗ ਸੋਲਹਾ। It's a sola of 21 padas, 21 padaya. Normally sola is 16 padas, but Guruji has extended to 21 padas. And in pada number 14, Guruji tells us, okay, I'm speaking about Akal Murat. Guruji tells us in pada number 14, okay, मैं उस मालिक दी गल कर रहा, ਭਾਵੇਂ ਮੈਨੂੰ ਨਾਮ ਵਰਤੇ ਆ ਜਿਹੜੇ ਕ੍ਰਿਸ਼ਨ ਵਾਸਤੇ ਆਮ ਵਰਤੇ ਜਾਂਦੇ ਆ, ਪਰ ਅਸਲ ਦੇ ਵਿੱਚ ਮੈਂ ਕਿਹਦੀ ਗੱਲ ਕਰ ਰਿਹਾ? ਨਿਰੰਕਾਰ, ਅਸ਼ਲ, ਅਡੋਲੋ, ਜਿਹੜਾ ਕੋਈ ਆਕਾਰ ਹੈ ਨਹੀਂ, ਦ ਫਾਰਮਲੈਸ ਲਾਰਡ ਹੂ ਇਜ਼ ਅਸ਼ਲ, ਹੂ ਕੈਨੋਟ ਬੀ ਡਿਸੀਵਡ, ਐਂਡ ਅਡੋਲੋ ਹੂ ਇਜ਼ ਆਲਵੇਜ਼ ਪਰਫੈਕਟ ਐਂਡ ਅਨਚੇਂਜਿੰਗ। ਜੋਤ ਸਰੂਪੀ ਸਭ ਜਗ ਮੌਲੋ, ਐਂਡ ਹੀ ਕੈਨ ਬੀ ਸੀਨ ਵੈਨ ਹੀ ਮੈਨੀਫੈਸਟ ਹਿਮਸੈਲਫ। ਜਦੋਂ ਦਰਸ਼ਨ ਬਖਸ਼ਦਾ ਜੋਤ ਰੂਪ ਵਾ, ਜੋਤ ਰੂਪੀ ਸਭ ਜਗ ਮੌਲੋ। ਦ ਐਂਟਾਇਰ ਯੂਨੀਵਰਸ ਹੈਜ਼ ਗੋਟ ਹਿਸ ਜੋਤ। ਸੋ ਮਿਲੇ ਜਿਸ ਆਪ ਮਿਲਾਏ, ਆਪੋ ਕੋਈ ਨਾ ਪਾਵੇਗਾ। ਸੋ ਇਟਸ ਵੈਰੀ ਇੰਪੋਰਟੈਂਟ ਟੂ ਰੀਅਲਾਈਜ਼, ਟੂ ਅੰਡਰਸਟੈਂਡ ਕਿ ਜੋ ਆਪਾਂ ਜੋ ਬਾਣੀ ਪੜ੍ਹਨੀ ਆ, ਜਿਹੜੇ ਨਾਮ ਵਰਤੇ ਭਾਵੇਂ ਕ੍ਰਿਸ਼ਨ ਵਾਸਤੇ ਵਰਤੇ ਜਾਂਦੇ ਆ, ਰਾਮਚੰਦਰ ਜੀ ਵਾਸਤੇ ਵਰਤੇ ਜਾਂਦੇ ਆ, ਇਹ ਨਾਮ ਸਾਰੇ ਅਸਲ ਦੇ ਵਿੱਚ ਜੋ ਉਹਨਾਂ ਨੇ ਚੋਜ ਕੀਤੇ ਸੀਗੇ, ਉਹਨਾਂ ਵਿੱਚ ਜੋ ਨਿਰੰਕਾਰ ਵਸਦਾ ਸੀਗਾ ਉਸ ਦੇ ਚੋਜ ਵਾ, ਕ੍ਰਿਸ਼ਨ ਦੇ ਚੋਜ ਨਹੀਂ, ਨਿਰੰਕਾਰ ਜੀ ਦੇ ਚੋਜ ਵਾ। So it's very important to realize that the driving force in Krishna and Ramchandra ji was Nirankar ji himself. Now it's important to understand that Krishna ji, Ramchandra ji was first. He was the 7th avatar of Vishnu. The Hindus believe there are 10 avatars. The Gurus have also told us, 3 different Guru Sahibs have told us that 10 avatar wa. And first was Mash avatar, a fish. Then was Kurma, a tortoise avatar. Then was Varha avatar, a wild boar avatar.
Then Narsim avatar. ये सारे अवतार त्रेता युग दे सत्य युग दे. Then we come to Vaman avatar. Vaman actually Bona, small dwarf avatar. The sixth we have Parshuram avatar. And seven we have Ram avatar, Ramchandra ji. Eighth is Krishna avatar. Ninth avatar, according to Hindus, is Buddha avatar. And the 10th avatar, Kalki or Nekalank avatar, is supposed to come. The Redeemer, the spotless Redeemer is supposed to come. It does avatar. Hindu ach gine jande. But the most famous are Ram avatar and Krishna avatar. इन्होंने काफी कौतक कीते आ दुनिया विच. And to understand this Bani, we must understand the background to the two avatars. Firstly, it is important to say कि सारे अवतार निरंकार जी ने बनाए सीगे, उन्हें भेजे सीगे. So they all created avatars. They are not God, they are created ones. They have done some great things, fascinating, wondrous things, but they are not God. That the Hindus treat them as God, that's different. But the Gurus have told us, no, God is not that. God is Nirankar, सारे पासे रम्या होया हुआ, ते जिदों ते टुट जावे, फिर ज्योत रूपी, he will reveal himself, show himself in the form of ज्योत. गुरसाखी ज्योत प्रकट होए, चरण कमल हृदय और तारे, प्रगटी ज्योत मिले राम प्यारे. उदों दर्शन होंदे जो ज्योत दे दर्शन होंदे आ. तोला तार तोले सुख सकले, बिन हरदर सबो हित होरा. So coming to Ramchandra avatar, Ramchandra ji was born to his father Dasrath. His mother was Kaushalya. He was married to Sita and he went to Banwas in the jungles for 14 years. And there Sita was captured by Ravan, taken forcibly away by Ravan. Ramchandra ji, Guru Nanak Dev ji tells us in Shlok Varante Vadik, when he was faced with that, instead of praying to God, he prayed to Hanuman. Hanumantar Aradhya Ayakar Sanjog. So, उन्हें अरदास की थी कि मैंने हनुमान दे दर्शन होने के हनुमान, I want the monkey king and the monkey army to come and help me. So, and वाहिगुरु ने संजोग बना देते, ठीक है, you want Hanuman to come to you, I'll send Hanuman to you. So instead of praying to God, he prayed to Hanuman to come and help him. So Ramchandra ji fought with Ravan, brought back Sita, and he came to Ayodhya. He stayed and ruled for a few years. Sita died, and he was heartbroken. He went to the seas and drowned himself, and according to their scriptures, he joined her in afterlife. No, God doesn't drown himself out of sorrow. God doesn't worry about separation and sanjog, vijog. He is totally detached. Then we come to Krishna ji. Krishna ji avatar was born to his father Vasudeva and his mother. He was born and then he was taken care of by his foster mother Yashoda. And he did many wondrous acts. He was in Mathura, he was in Vrindavan, he was in Dwarka. कई थावां ते कृष्ण जी ने आपदे कौतक वरताए. So अखीर ते, when we read Bhakt Namdev ji, Bhakt Namdev ji tells us in Raag Tanasri, Durbasa jo kat Tagori Yadavi Epal Pai. Krishna's children, they went to Durbasha, who was a rishi, and they decided to make fun of the rishi, and Krishna's son dressed up as a woman and he put a small pumice stone on his tummy area and he said he was pregnant with child. And they went to the rishi and told the rishi, Durbasha rishi,
ਇਹਦੇ ਵਿੱਚੋਂ ਹੁਣ ਕੀ ਪੈਦਾ ਹੋਏਗਾ। the rishi was furious, ਕਹਿੰਦਾ ਇਹਦੇ ਵਿੱਚੋਂ ਇਹ ਪੈਦਾ ਹੋਊਗਾ ਜਿਹੜੀ ਸਾਰੀ ਯਾਦਵ ਕੁਲ ਨੂੰ ਨਾਸ ਕਰ ਦੇਗੀ। ਉਹ ਨਾਮ ਜਪਣ ਵਾਲਾ ਸੀਗਾ ਤੇ ਉਹਦੀ ਜੋ ਗੱਲ ਕਹੀ ਪੂਰੀ ਹੋਣੀ ਸੀ। ਸੋ the Yadav clan was wiped out. Krishan ji was sad because he knew his clan had been wiped out. He went to the jungle. He was wearing an anklet and one leg over the other. A hunter came by. He saw the anklet. He saw the twinkling of light. He thought it was the eye of a deer and he shot an arrow just like Achilles' heel. Krishan died of that arrow. God doesn't die from any arrow. No. So these are created beings who did wondrous things. ਇਹਨਾਂ ਦੇ ਨਾਮ ਬੜੇ ਵਰਤੇ ਗਏ ਕ੍ਰਿਸ਼ਨ ਵਾਸਤੇ ਤੇ ਰਾਮਚੰਦਰ ਜੀ ਵਾਸਤੇ, ਪਰ this ਨਾਮ ਜਿਹੜੇ ਕੌਤਕ ਕੀਤੇ ਨਿਰੰਕਾਰ ਜੀ ਨੇ ਕੀਤੇ ਆ। ਸੋ ਇਨ ਦਿਸ ਜਿਹੜਾ ਆਪਾਂ 16 ਪੜ੍ਹਨਾ ਨਾ, this kautak are by Nirankar ji himself, even though they are connected with Krishna ji and Ramchandra ji. So coming into the background, Achyut Par Brahm Parmeshwar Antarjami. The word Achyut, Achyut means imperishable, immovable, and everlasting, eternal. Sadai Thir Rain Wala. Now Krishna da Marya Singh. This also same with Ramchandra ji and all the other avatars. So this refers to God himself. O Par Brahma, O Parmeshwar, Param Ishwar, the Antarjami, Sare Kat Diladya Janan Wala. Madhusudan. Now, according to Hindu scriptures, Madh was a demon, Jinu, Krishna ji ne Sodhya siga. So he is known as Madhusudan. But a Madhusudan here is for Jeda Achyut Jeda Nirankar. Krishna was the instrument who killed Madh. But अंदर ਜਿਹੜੇ ਕ੍ਰਿਸ਼ਨ ਦੇ ਵਿੱਚ ਜੋ ਜੋਤ ਵਰਤਦੀ ਸੀ ਨਿਰੰਕਾਰ ਜੀ ਨਾ, ਉਸ ਨਿਰੰਕਾਰ ਜੀ ਨੇ ਇਹ ਕੌਤਕ ਕੀਤਾ। ਸੋ ਮਧੂਸੂਦਨ दामोदर Swami. Damodar is a very playful name used for Krishna. Krishna, according to their scriptures, when he was in his foster mother's house, bade makhan chori karta hunda siga. So his mother used to tie a string around his stomach. Dam is a string, Udar is stomach. Dam Udar. So according to them, literally God who has a string tied to his stomach. God cannot have any string. Prabhu Dori Hath, Tumari Dori to Ode Hath Vecha. So, but this is the name used for Krishna, Damodar Swami. Rikikesh. Now Rikikesh means, the Riki here refers to the senses. Rikikesh means ਸਾਰੇ ਜਿਹੜੇ ਇੰਦਰੀਆਂ ਤੇ ਕਾਬੂ ਪਾਉਣ ਵਾਲਾ ਵਾਹਿਗੁਰੂ. He can control our senses. Govardhan Tari. Krishna in one of his kautaks carried up the Govardhan mountain. Govardhan mountain. So Govardhan Tari is God, not Krishna. Murli Manohar Har Ranga. Krishna Murli ਬਾਂਸਰੀ ਵਜਾਉਂਦਾ ਹੁੰਦਾ ਸੀਗਾ, ਪਰ ਹਰੀ ਨੇ ਇਹ ਸਾਰੇ ਰੰਗ ਕੀਤੇ, ਸਾਰੇ ਕੌਤਕ ਕੀਤੇ. Mohan, Madhav, Krishna Murari. All these are names of Krishna, but they are actually names for God, because it was God in Krishna who was doing all the kautaks. Jagdisar, Har Jiyo Asur Sangari. Jagda Ishwar, Vaheguru, Jeda Hari Jiyo wa Asur Sangari. Asur actually demons. Demons nu maran wala. At Ang 1028 we have read Maru Sole Mela Pela. Asur Sangaran Ram Hamara. Jeda Ramya hoya na, all pervading Lord, he is the one who kills the demons, not Krishna. But oda naam pੈ ਗਿਆ ਕਿ ਉਹ Asur Sangari. Jagjeevan Abhinasi Thakur. Now when you talk about Abhinasi, God who cannot be ever destroyed, which is completely contrary to what happened to Ramchandra ji and Krishna ji. Jagjeevan Abhinasi Thakur. Katkatwasi hai Sangha. Ang Sangha Sadan. Tarnitar, ਧਰਤੀ ਦਾ ਆਸਰਾ. ਈਸ ਈਸ਼ਵਰ. ਨਰਸਿੰਘ ਨਾਰਾਇਣ, ਤੇ ਜਿਹੜਾ ਨਰਸਿੰਘ ਰੂਪ ਧਾਰਿਆ ਸੀਗਾ ਆਪਦੇ ਭਗਤ ਪ੍ਰਹਿਲਾਦ ਜੀ ਨੂੰ ਬਚਾਉਣ ਵਾਸਤੇ, ਨਾਰਾਇਣ ਵਾਹਿਗੁਰੂ. ਦਾੜਾ ਅਗਰੇ ਪ੍ਰਿਸਮ ਧਰਾਇਣ. ਦਾੜਾ, normally we will say ਦਾੜਾ ਰੱਖਿਆ ਹੋਇਆ, but ਦਾੜਾ refers to the tusk of the wild boar. Dada agre prism train, according to their scriptures, the earth was in distress.
and it was drowning. Vishnu took the form of a wild boar and put the earth on its tusks and carried it out. So Dada Agre Pritham Tarayan, Pare Kotak Sare Vaheguru Deya. Bhavnu Roop Kiya Tud Karte, say Bhavna Roop, Vaheguru ne Karte, Karta is the creator, Sabhi Seti hai Sangha. Sare de Naal, Ang Sangwa. Sri Ramchandra is Roop na Rekhya. Now this is very important. So Guruji says, you can use the name Sri Ramchandra for God. But this Ramchandra is this Roop na Rekhya. This Ramchandra who I am talking about has got no form or feature. Nirankar di gal kar raha main. Not the Sri Ramchandra ji who was born to Raja Dasarath and who died. So this Sri Ramchandra is Roop na Rekhya. Banmali Chakarpan Das Anupya. Banmali. Banmali is another name which is normally used for Krishna, but it refers to God. Entire creation, entire vegetation is like a mala for him. Banmali Chakarpan. Vishnu has got a Sudarshan Chakar. Krishna also has got a Sudarshan Chakar. But Vaheguru is referred to as a Chakarpan. Thus Anupya. See, ਜਦੋਂ ਜੋਤ ਦੇ ਦਰਸ਼ਨ ਹੁੰਦੇ ਨਾ, you are left wonderstruck. Bisam suniye, bisam pekhe, bisam suniye. Vismad nadri aaya, the wondrous Lord, and you are left wonderstruck, tongue-tied. Wow, why can't joge reh jane? Jo de darshan hunde jyote. So, Banmali Chakarpan Das Anupya. The word Anup means incomparably beautiful, and you just left wonderstruck. Sehaj Netar Murt hai Sehsa. The word Sehaj means 1,000. You have thousands of forms. Thousands of eyes. ये रब दी गल हो रही है. Sehaj tab नैन है तो को Sehaj नैना मूर्त तो ही. Sehaj Netar Murt hai Sehsa. एक दाता सब है मंगा. And he is एक दाता. Not Das avatar. He is एक दाता सब है मंगा. Bhakt Vashal Anath Nathe. ਤੇ ਵਾਹਿਗੁਰੂ ਨਿਰੰਕਾਰ ਨਾ ਭਗਤ ਵਸ਼ਲ ਭਗਤਾਂ ਨਾਲ ਪਿਆਰ ਕਰਨ ਵਾਲਾ ਜਿਹੜੇ ਅਨਾਥ ਵਾ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਉਹਨਾਂ ਦਾ ਅਨਾਥ ਵਾ ਉਹਨਾਂ ਦਾ ਮਾਲਿਕ ਵਾ ਉਹਨਾਂ ਦਾ ਸਹਾਰਾ ਵਾ ਗੋਪੀਨਾਥ ਸਗਲ ਹੈ ਸਾਥੀ ਤੇ ਜਿਹੜੇ ਗੋਪੀਆਂ ਸੀਗੀਆਂ ਕ੍ਰਿਸ਼ਨ ਦੇ ਨਾਲ ਜੋ ਕੇਲ ਕਰਦੀਆਂ ਸੀਗੀਆਂ ਉਹਨਾਂ ਦਾ ਨਾਥ ਵਾਹਿਗੁਰੂ ਆ ਸਗਲ ਹੈ ਸਾਥੀ ਗੋਪੀਆਂ ਦੇ ਨਾਲ ਵੀ ਰਹਿੰਦਾ ਉਹ ਮਾਲਿਕ ਨਿਰੰਕਾਰ ਬਾਸਦੇਵ ਨਿਰੰਜਨ ਦਾਤੇ ਨਾਓ ਬਾਸਦੇਵ is another name for Krishna, but here Guruji says oh Niranjanwa, he is beyond Maya. Maya is something which is perishable. Krishna was perishable. So it refers to Nirankar, Basdev, Niranjan Date. Barna Sako Gunyanga. Tere jede gunwa, te jede tere angwa, koi nahi byan kar sakta. Mukand, Manohar Lakshmi Narayan. Mukand, mukti den wala. Manohar, Manu Mohan wala. Te Lakshmi Narayan. Lakshmi is Maya, Maya da Narayan, Maya da Pati. Draupadi Laja Nivar Udaran, Draupadi di Laja. Draupadi Raksha karne wala. Oh Vaheguru Nirankar, not Krishna. Draupadi Laja Nivar Udaran. See, when you read the scriptures themselves, they will also tell you, ਜਦੋਂ Draupadi was about to be shamed in public by Dusasan in the court after Yudhishthira had lost the game of dice. All the kings sat quiet, and as she was being disrobed, she thought her husband should help her. She thought the king should help her. None of them moved forward. She started thinking of Krishna. Then she started thinking, Krishna? Jera Dwarka wala Krishna? Jera Mathura wala Krishna? Jera Bindraban wala Krishna? She said, nahi. In her mind she said, nahi, jera Katkad wasi Krishna. Main odi madad mangdi haan. That's when her sari kept on being being extended on and on and on. जो कटकट वासी वाहिगुरु ने उन्हें याद किया ना कृष्ण पर कटकट वासी जेड़ा वाहिगुरु ना भावे कृष्ण ਦਾ ਨਾਮ ਵਰਤਿਆ ਵਾ ਬਟ ਇਜ਼ ਐਕਚੁਅਲੀ ਕਟਕਟ ਵਾਸੀ ਨੂੰ ਜਿਹੜਾ ਰਮਿਆ ਹੋਇਆ ਪ੍ਰਭੂ ਆ ਉਹਨੂੰ ਯਾਦ ਕੀਤਾ ਤੇ ਉਹਦੀ ਲਾਜ ਰੱਖੀ ਗਈ ਸੀ द्रौपदी लजानी वार उदाहरण कमला कंत करे कंतुहाल कमला कंत नवत कमला इज कमल कॉल फुल
is a representative of Maya. Kamalakant is Maya the Pati, Vaheguru. Kare Kantuhal, he does wondrous actions. Anand Vinodi Nesanga. Anand Vinodi, Khushi, Khel, Tamashe Karda, Nesanga. Kise naal koi oda koi moh niga. He is totally detached. Amog dasan ajuni sampo. Ode darshan amog wa. Bade safalta wale darshan wa. And here Guruji makes it very clear, ajuni. Krishna ji te Ramchandra ji juna vich paye si. Ajuni sampo. In fact, we are told in Mool Mantar, कि एक ओंकार सतनाम करता पुरख निर्भव निर्वैर अकाल मूर्त अजूनी. Very important teaching of Gurbani कि अजूनी जूना विच नहीं पैंदा. अमोघ दसन अजूनी संपो संपो सैपंग अकाल मूर्त. Again this refers to God जिहदी हस्ती जिहड़ी मौत तो रहत वा, जिस कदे नहीं खाओ, जिहदा कोई किते भी कोई उहदा कोई चीज खराब नहीं कर सकदा. अविनाशी, eternal and imperishable. Abhigat, जिहदे कोई form ना होवे. अगोचर, who is beyond your fathom. सब कुछ तुझी है लगा, सारे तेरे आश्रय विच वसदे आ. श्री रंग बैकुंठ के वासी. Sri Rang means Mayadapati. Rang refers to Maya also. Sri Rang Mayadapati Vaheguru. Baikunt Kevasi. Here Baikunt refers to Sachkhand. Mashkashkuram. So Baikunt Nagar Jahan Santavasa. So Vaheguru Satsangat Vajvasta. Mashkashkuram Agya Avatarasi. So ਜਿਹੜੇ ਮੱਛ ਅਵਤਾਰ, ਕੱਛ ਅਵਤਾਰ, ਕੂਰਮ ਅਵਤਾਰ ਨਾ, ਉਹਦੀ ਆਗਿਆ ਦੇ ਵਿੱਚ, ਨਿਰੰਕਾਰ ਦੀ ਆਗਿਆ ਦੇ ਵਿੱਚ ਇਹਨਾਂ ਨੇ ਅਵਤਾਰ ਲਿਆ. ਕੇਸਵ ਚਲਤ ਕਰੇ ਨਿਰਾਲੇ. ਕੇਸਵ ਇਜ਼ ਅਨਦਰ ਨੇਮ ਫॉर ਕ੍ਰਿਸ਼ਨ, ਬਟ ਉਹ ਚਲਤ ਕਰਦਾ ਵਾ. ਕੀਤਾ ਲੋੜੇ ਸੋ ਹੋਏਗਾ. ਪਰ ਕੇਸਵ ਕਿਵੇਂ, ਕ੍ਰਿਸ਼ਨ ਕਿਵੇਂ ਉਹਨੇ ਕੌਤਕ ਕੀਤੇ? ਕੀਤਾ ਲੋੜੇ. ਜੋ ਵੀ ਵਾਹਿਗੁਰੂ ਨੇ ਕੀਤਾ ਕਰਾਇਆ ਨਾ, ਉਹਦੇ ਰਾਹੀਂ ਉਹ ਹੀ ਹੁੰਦਾ ਵਾ. ਕੀਤਾ ਲੋੜੇ ਸੋ ਹੋਏਗਾ. Whatever he wishes, Krishna did. Nirahari, nirvair smaya. Now God doesn't need any food to survive. Nirvair is another name for Vaheguru in Mool Mantar. वो समाया होया व्यापक हुआ. तार खेल चतुर्भुज कहा है. When he created his खेल, they say that चतुर्भुज ब्रह्मा ने चार बावां वाले ने ये बनाया सीगा. पर ਉਹਨੇ ਖੇਲ ਬਣਾਈ ਵਾਹਿਗੁਰੂ ਨੇ, ਨਿਰੰਕਾਰ ਜੀ ਨੇ. ਸਾਵਲ ਰੂਪ, ਸਾਵਲ ਸੁੰਦਰ ਰੂਪ ਬਣਾਵੇ. ਬੇਨ ਸੁੰਦਰ ਸਭ ਮੋਹੇਗਾ. ਐਂਡ ਸਾਵਲ ਸੁੰਦਰ, ਸਾਵਲ ਸੁੰਦਰ normally is a reference to Krishna. He has ਸਾਵਲ ਸੁੰਦਰ ਰੂਪ ਬਣਾਵੇ. ਉਹ ਵਾਹਿਗੁਰੂ ਨੇ ਸਾਵਲ ਸੁੰਦਰ ਰੂਪ ਬਣਾਇਆ ਕ੍ਰਿਸ਼ਨ ਦਾ. ਤੇ ਬੇਨ ਸੁਣਤ, ਬੇਨ normally is ਕ੍ਰਿਸ਼ਨ ਬਾਂਸਰੀ ਵਜਾਉਂਦਾ ਹੁੰਦਾ ਸੀਗਾ. But here bane refers to ਨਾਦ, ਅਨੰਦਨਾਦ. ਅੰਦਰੋਂ ਅਨੰਦਨਾਦ ਸਭ ਮੋਹੇਗਾ. ਕਮਲਾ ਬਿਨ ਮਾਲਾ ਪਿਪੂਕਨ ਕਮਲ ਨੈਣ. ਸੁੰਦਰ ਕੁੰਡਲ ਮੁਕਤ ਬੈਨ. ਸੰਕਸ਼ ਗਦਾ ਹੈ ਧਾਰੀ ਮਾਂ ਸਾਥੀ ਸਤਸੰਗ. ਬਣਮਾਲਾ. Krishna ji is famous for having ਬਣਮਾਲਾ, ਫੁੱਲਾਂ ਦੀ ਮਾਲਾ. ਪਿਪੂਖਣ, ਪਿਪੂਖਣ is to have gehne, lots of decorations. Kamal Nayan, Kamal Nayan is sone akkhan wala. This is description on a physical level. Sundar Kundal Mukt Bain. ਤੇ ਸੁੰਦਰ ਸੋਹਣੇ ਕੰਨਾਂ ਵਾਲੀਆਂ ਵਾਲੀਆਂ ਪਾਈਆਂ. ਮੁਕਤ ਬੈਣ, ਮੁਕਤੀ. ਇਹ ਮੁਕਤ, ਮੁਕਤ ਬੈਣ, ਮਿੱਠੀ ਬੋਲੀ ਉਹਦੀ. ਐਂਡ ਸੰਖ ਚੱਕਰ ਗਦਾ ਹੈ ਧਾਰੀ. All these are in physical form. Krishna is supposed to have this. He's got a conch, he's got a chakra, he's got a mace. Mahasarthi satsanga. But this refers to ਜਿਹੜਾ ਮਹਾਸਾਰਥੀ ਸਤ ਸੰਗਾ, ਜੋ ਸਤ ਸੰਗਤ ਬਖਸ਼ਦਾ ਵਾ. Not ਸੰਗਤ for short while in one yoga and then he dies off. ਸਤ ਸੰਗਾ, eternal ਸੰਗਤ ਵਾਹਿਗੁਰੂ ਦੀ. ਪੀਤ ਪਿਤੰਬਰ ਤ੍ਰਿਭਵਨ ਤਣੀ. ਪੀਤ ਪਿਤੰਬਰ ਪੀਲਾ ਅਤੇ ਪੀਲੇ ਕੱਪੜਿਆਂ ਵਾਲਾ. is referring to Krishna again. ਤ੍ਰਿਭਵਨ ਤਣੀ, ਪਰ ਸਾਰੇ ਤਿੰਨਾਂ ਭਵਨਾਂ ਦਾ ਮਾਲਕ ਵਾ. ਜਗਨਨਾਥ ਗੋਪਾਲ ਮੁਖ ਭਣੀ.
ਜਗਤ ਦਾ ਮਾਲਕ ਤੇ ਗੋਪਾਲ ਧਰਤੀ ਦਾ ਪਾਲਣਹਾਰ। ਮੁਖਪਣੀ ਉਹਦਾ ਨਾਮ ਮੁਖ ਤੋਂ ਉਚਾਰਿਆ ਜਾਂਦਾ ਵਾ। ਕਿਸਦਾ? ਸਾਰਿੰਗਧਰ ਜਿਹੜਾ ਧਰਤੀ ਨੂੰ ਚੱਕੀ ਫਿਰਦਾ ਵਾ। ਭਗਵਾਨ ਬੀਠਲਾ ਮੈਂ ਗਣਤ ਨਾ ਆਵੇ ਸਰਬੰਗਾ। ਉਹਦੇ ਕਿੰਨੇ ਅੰਗ ਵਾ? His actual creation can never be counted. ਸਰਬੰਗਾ ਸਾਰੇ ਉਹਦੇ ਅੰਗ, ਉਹਦੇ ਲਿmbs can never be counted। ਇਹ ਵਾਹਿਗੁਰੂ ਦੀ ਗੱਲ ਹੋ ਰਹੀ ਹੈ, ਨਾਟ ਕ੍ਰਿਸ਼ਨ ਦੀ। ਨੇ ਕੰਟਕ ਨੇ ਕੇਵਲ ਕਹੀ ਹੈ, ਕਿਸੇ ਦੁੱਖ ਤੋਂ ਕਿਸੇ ਦੁੱਖ ਹੈ ਨਹੀਂ, ਹੁਣ ਕੋਈ ਕਿਸੇ ਤਰ੍ਹਾਂ ਦਾ ਦੁੱਖ ਉਹਨੂੰ ਹੈ ਨਹੀਂ। ਨੇ ਕੰਟਕ, ਕੰਟਕ ਇਸ ਲਿਟਰਲੀ ਰਿਫਰ ਟੂ ਕੰਡਾ। ਕੋਈ ਕੰਡਾ ਨਹੀਂ ਉਹਨੂੰ ਚੁੱਭਦਾ, ਕੋਈ ਤਕਲੀਫ ਨਹੀਂ ਉਹਨੂੰ ਆਉਂਦੀ। ਨੇ ਕੇਵਲ ਮੀਨਸ ਬਾਈ ਹਿਮਸੈਲਫ, ਪਵਿੱਤਰ ਪਰਫੈਕਟ ਕਹੀਏ। ਧਨੰਜੈ ਜਲ ਥਲ ਹੈ ਮਈਏ। ਧਨੰਜੈ ਧਨ ਤੇ ਜੈ ਪਾਉਣ ਵਾਲਾ। who is not affected by any kind of riches, who is victorious over all riches of Maya। ਜਲ ਥਲ ਹੈ ਮਈਏ, ਤੇ ਪਾਣੀ ਤੇ ਧਰਤੀ ਦੇ ਵਿੱਚ, ਆਕਾਸ਼ ਦੇ ਵਿੱਚ, ਸਾਰੇ ਪਾਸੇ ਮਈਲ ਦੇ ਵਿੱਚ ਵੀ ਆ। ਮਿਰਤ ਲੋਕ ਪਿਆਲ ਸਮੀਪਤ ਅਸਥਿਰ ਥਾਨ ਜਿਸੇ ਅਭਗਾ। He is also in ਮਿਰਤਲੋਕ। ਮਿਰਤਲੋਕ is this world ਜਿੱਥੇ ਮੌਤਾਂ ਹੁੰਦੀਆਂ ਵਾ। ਪਿਆਲ ਸਮੀਪਤ ਪਤਾਲ ਦੇ ਵਿੱਚ ਵੀ ਉਹ ਹੀ ਵਾਹਿਗੁਰੂ ਨਿਰੰਕਾਰ ਵਾ। ਅਸਥਿਰ ਥਾਨ ਜਿਸੇ ਅਭਗਾ, ਤੇ ਵਾਹਿਗੁਰੂ ਕਿੱਥੇ ਰਹਿੰਦਾ? ਅਸਥਿਰ ਥਾਨ, ਐਟ ਅ ਪਰਮਾਨੈਂਟ ਪਲੇਸ। ਜਿਸੇ ਅਭਗਾ, ਜਿਹਨੂੰ ਕੋਈ ਤੋੜ ਨਹੀਂ ਸਕਦਾ। ਅਟੁੱਟ, ਕੋਈ ਭੰਗ ਨਹੀਂ ਕਰ ਸਕਦਾ। ਇਹ ਨਿਰੰਕਾਰ ਦੀ ਗੱਲ ਹੋ ਰਹੀ ਆ, ਜੋ ਦਸਵੇਂ ਦੁਆਰ ਦੇ ਵਿੱਚ ਵਸਦਾ, ਸੱਚਖੰਡ ਵਿੱਚ ਵਸਦਾ, ਜਿਹਨੂੰ ਕੋਈ ਤੋੜ ਨਹੀਂ ਸਕਦਾ। ਪਤਤ ਪਾਵਨ ਦੁੱਖ ਪੈ ਭੰਜਨ। ਉਹ ਪਤਤ ਪਾਵਨ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਵਾ। Now we will look at some of the kathas of Ramchandra ji and Krishna ji. Sita came from Banwas together with Ramchandra ji. Ramchandra heard and somebody saying, oh, Sita was with Ravan willingly and he didn't possibly take her to Ashok Vataka. ਉਹਦੇ ਕੰਨ ਭਰ ਗਏ ਰਾਮਚੰਦਰ ਜੀ ਦੇ। ਸੋ ਹੀ ਡਿਸਾਈਡਡ ਟੂ ਪੁੱਟ ਹਰ ਟੈਸਟ ਆਫ ਫਾਇਰ, ਅਗਨੀ ਪ੍ਰੀਖਿਆ ਲਈ ਉਹਦੀ। ਗੋਡ ਡਜ਼ਨਟ ਡੂ ਦੈਟ। ਉਹ ਤਾਂ ਆਪ ਪਾਪ ਕਰਨ ਲੱਗ ਗਿਆ ਟੂ ਟੈਸਟ ਦ ਵਰਚੂ ਐਂਡ ਪਿਓਰਿਟੀ ਆਫ ਹਿਜ਼ ਵਾਈਫ। ਪਤਤ ਪਾਵਨ ਐਂਡ ਪਤਤ, ਜਦੋਂ ਆਪਾਂ ਆਸਕੀ ਵਾਰ ਪੜ੍ਹਦੇ ਨਾ, ਜੁਜ ਮੇ ਜੋਰ ਛਲੀ ਚੰਦਰਾਵਲ ਕਾਨ ਕਿਸਮ ਜਾਦਮ ਭਇਆ ਪਾਰ ਜਾਤ ਗੋਪੀ ਲਾਇਆ ਬਿੰਦਰਾਬਨ ਮੇ ਰੰਕਿਆ। ਕ੍ਰਿਸ਼ਨ ਨੇ ਬਹੁਤ ਵੱਡੇ ਵੱਡੇ ਕੌਤਕ ਵੀ ਕੀਤੇ, but at the same time he also did lots of foolish acts. And Guru Nanak Dev Ji tells us in Asaki War, Juj mein jor shali Chandraval. He went to Chandravali. He found her very beautiful. She was married to somebody. He disguised himself as her husband and he seduced her. Now the papi aap. How can he be patat pavan? And then Parjat Gopi laya Bindraban mein rang kiya. He married Satyabhama and he said, oh, and his wife said, ke Indra ਦੇ ਉਸ ਤਰ੍ਹਾਂ ਹੈਵਨ ਦੇ ਵਿੱਚ ਨਾ ਇੱਕ ਪਾਰਜਾਤ ਬੂਟਾ ਵਾ ਵਿਸ਼ ਇਜ਼ ਵਿਸ਼ ਫੁਲਫਿਲਿੰਗ ਟਰੀ, ਮੈਨੂੰ ਉਹ ਬੂਟਾ ਚਾਹੀਦਾ ਵਾ। ਸੋ ਇੰਦਰ ਐਂਡ ਕ੍ਰਿਸ਼ਨ ਸਟਾਰਟਡ ਫਾਈਟਿੰਗ ਅ ਵਾਰ ਫॉर 60,000 years। ਪਤਾ ਨਹੀਂ ਇਹਨਾਂ ਨੂੰ ਕਿੱਥੋਂ ਇੰਨਾ ਟਾਈਮ ਮਿਲ ਗਿਆ। ਐਂਡ ਇਵੈਂਚੁਅਲੀ ਇੰਦਰਸ ਮਦਰ ਗਾਟ ਫੈਡ ਅਪ ਐਂਡ ਸ਼ੀ ਸੇਡ, ਇਹ ਜੋਗਤ ਇਹ ਉਸ ਤਰ੍ਹਾਂ ਦੁਆਪਰ ਯੁੱਗ ਦਾ ਉਸ ਤਰ੍ਹਾਂ ਅਵਤਾਰ ਵਾ, give him the tree. ਜਦੋਂ ਇਹਦਾ ਅਵਤਾਰ ਮੁੱਕ ਗਿਆ, we'll get the tree back. So it was, so ਜੁਜ ਮੇ ਜੋਰ ਛਲੀ ਚੰਦਰਾਵਨ ਕਾਨ ਕਿਸਮ ਜਾਦਮ ਪਿਆ ਪਾਰ ਜਾਤ ਗੋਪੀ ਲੈ ਆਪਦੀ ਗੋਪੀ ਸਤਿਆਭਾਮਾ ਨੂੰ ਖੁਸ਼ ਕਰਨ ਵਾਸਤੇ ਬਿੰਦਰਾਬਨ ਮੇ ਰੰਗ ਕੀਆ। ਸੋ ਆਪ ਪਤਤ ਸੀਗੇ। this cannot be referring to Krishna. ਪਤਤ ਪਾਵਨ ਇਹ ਤਾਂ ਵਾਹਿਗੁਰੂ ਆਪ ਵਾ ਜਿਹੜਾ ਪਾਪੀਆਂ ਨੂੰ ਪਵਿੱਤਰ ਕਰ ਦਿੰਦਾ। ਦੁੱਖ ਪੈ ਭੰਜਨ, ਦੁੱਖ ਤੇ ਪੈ ਟੋੜਨ ਵਾਲਾ। ਅਹੰਕਾਰ ਨਿਵਾਰਨ ਹੈ ਭਵਖੰਡਨ, ਤੇ ਹੰਕਾਰ ਕੱਢਣ ਵਾਲਾ ਵਾਹਿਗੁਰੂ ਆ ਭਵਖੰਡਨ। ਭਗਤੀ ਤੋਖਤ ਦੀਨ ਕਿਰਪਾਲਾ। ਭਗਤੀ ਦੇ ਨਾਲ ਨਾ ਤੋਖਤ ਮੀਨ ਭਗਤੀ ਦੇ ਨਾਲ ਖੁਸ਼ ਹੁੰਦਾ। ਓਨਲੀ ਟੂ ਪ੍ਰੇਮਾ ਭਗਤੀ ਕੈਨ ਹੀ ਬੀ ਪਲੀਜ਼। ਗੁਣੇ ਨਾ ਕਿਤੇ ਪਏਗਾ, ਹੋਰ ਕਿਸੇ ਗੁਣਾਂ ਦੇ ਨਾਲ ਨਹੀਂ ਉਹ ਭੇਜਦਾ। ਨਿਰੰਕਾਰ ਅਸ਼ਲ ਅਡੋਲੋ,
ਵੈਰੀ ਕਲੀਅਰਲੀ ਉਹ ਨਿਰੰਕਾਰ ਦੀ ਗੱਲ ਹੋ ਰਹੀ ਆ। ਉਹ ਅਸ਼ਲ ਕੈਨੋਟ ਬੀ ਡਿਸੀਵ, ਅਡੋਲੋ ਕਿਤੇ ਡੋਲਦਾ ਨਹੀਂ। ਜੋਤ ਸਰੂਪੀ ਸਭ ਜਗ ਮੌਲੋ, ਸਾਰੀ ਮੌਲ ਦੇ ਵਿੱਚ, ਸਾਰੀ ਜਗ ਦੇ ਵਿੱਚ ਮੌਲਿਆ ਹੋਇਆ, ਖੇੜੇ ਵਿੱਚ ਵਸਿਆ ਜੋਤ ਸਰੂਪ। ਸੋ ਮਿਲੇ ਜਿਸ ਆਪ ਮਿਲਾਏ, ਆਪੋ ਕੋਈ ਨਾ ਪਾਵੇਗਾ। ਐਂਡ ਓਨਲੀ whom he wishes to bestow his grace can meet him. Apo koi na pavega. Ape gopi ape kana. And Guruji says, he was Khan Krishna himself, he was the Gopiya himself. Not just Krishna, also the Gopiya. He is everything. Nirgun aap, sargun bhi hoi, kalata arjin sagli mohi. Ape gau chirave ban. Krishna is supposed to be jangla de vich, ban de vich, gaiyan chiraunda. आप उपावे आप कपावे, वो आप ही पैदा करता आप ही नाश करता। तो दलेब नहीं एक तिल रंगा, कोई तिल मात्र भी गंदगी तेनों नहीं लग सकती है प्रभु, तू इन्ना पवित्र वा। एक जी कुन कवन बखाने, सहज फणी से एक अंत न जाने, नवतन नाम जपै दिन राती, एक गुण ना ही प्रभ कह संगा। एक जी एक जीव दे नाल तेरे कवन असी गुण कह सकते हाँ, तू तो बेअंत गुणा वाला वा। Sehaj Phani se ek ant na jane. Sehaj Phani is supposed to be a, Sehaj is 1,000, Phani is the hoods of the snake. It's supposed to be a snake which is supposed to have 1,000 hoods. According to some scriptures. See, different scriptures have got different, what do you call, Sakhya. Some of the Hindu scriptures say that the earth is held up by 8 different elephants at different places. Some of the Hindu scriptures say it's held up by a white bull. Tall Taram. Guruji ਕਹਿੰਦੇ ਤਿਆ ਕਾ ਭੂਤ ਸੰਤੋਖ ਥਾਪ ਰੱਖਿਆ ਜਿਨ ਸੂਤ, ਉਹਨੇ ਤਾਂ ਆਪ ਸੰਤੋਖ ਦੇ ਵਿੱਚ ਧਰਤੀ ਚੱਕੀ ਹੋਈ ਆ. So it's not the white bull which is holding it up. And some of the scriptures say it's Sehaj Phani, the 1,000-headed serpent which is holding up the earth. So Guruji is talking about that 1,000-headed serpent. ਉਹਦੇ ਬਾਰੇ ਇਹ ਬਿਲੀਵ ਹੁਆ ਕਿ ਇੱਕ ਇੱਕ ਫੰਡ ਦੇ ਨਾਲ ਨਾ ਉਹ ਰੱਬ ਦਾ ਨਾਮ ਇੱਕ ਇੱਕ ਜਪਦਾ ਵਾ, ਐਂਡ ਆਫਟਰ 1,000 ਨੇਮਸ ਹੀ ਦੈਨ ਸਟਾਰਟਸ ਓਵਰ ਅਗੇਨ. ਬਟ ਇੰਨਾ ਨਾਮ ਜਪ ਕੇ ਵੀ ਨਾ ਉਹਦਾ ਇੱਕ ਗੁਣ ਨਹੀਂ ਪਾਉਣ ਜੋਗਾ. ਸੋ ਗੁਰੂ ਜੀ ਟਾਕਿੰਗ ਅਬਾਊਟ ਏਕ ਜੀ ਗੁਣ ਕੌਣ ਬਖਾਣ, ਸਹਿਜ ਪਣੀ ਸੇ ਇੱਕ ਅੰਤ ਨਾ ਜਾਣ, ਨਵਤਨ ਨਾਮ ਜਪੈ ਦਿਨ ਰਾਤੀ, ਇੱਕ ਗੁਣ ਨਾ ਹੀ ਪ੍ਰਭ ਕਹਿ ਸਕਾ. ਫਿਰ ਵੀ ਪ੍ਰਭ ਦੇ ਨਾਲ ਇੱਕ ਗੁਣ ਨਾਲ ਤੱਕ ਵੀ ਨਹੀਂ ਪਹੁੰਚਣ ਜੋਗਾ, ਉਹਦੇ ਨਾਲ ਸੰਗ ਕਰਨ ਜੋਗਾ. ਬਿਕਾਜ਼ ਇਟ ਡਿਪੈਂਡਸ ਔਨ ਹਿਸ ਗ੍ਰੇਸ. ਓਟ ਗਈ ਜਗਤ ਪਿਤ ਸਰਨਾਇਆ, ਹੇ ਵਾਹਿਗੁਰੂ ਜੀ ਮੈਂ ਤੇਰੀ ਓਟ ਟੱਕੀ ਆ, ਹੇ ਪ੍ਰਭੂ ਤੂੰ ਜਗਤ ਦਾ ਪਿਤਾ, ਤੇਰੀ ਸ਼ਰਨ ਆਇਆ ਵਾਂ. ਪੈ ਭਿਆਨਕ ਜਮਦੂਤ ਦੁੱਤਰ ਹੈ ਮਾਇਆ, ਬੜੀ ਤਕਲੀਫ ਦੇਣ ਵਾਲੀ ਆ ਮਾਇਆ. ਹੋ ਕਿਰਪਾਲ ਇੱਛਾ ਕਰ ਰੱਖੋ, ਹੇ ਵਾਹਿਗੁਰੂ ਜੀ ਮੈਨੂੰ ਬਚਾ ਲਓ. ਸਾਧ ਤਨ ਤਨ ਕਹਿ ਸੰਗ ਸੰਗਾ, ਮੈਨੂੰ ਸਾਧ ਸੰਗਤ ਬਖਸ਼. ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਨਾਟ ਵਿੱਚ ਸੰਗਤ ਹਰ ਪ੍ਰਭ ਕ੍ਰਿਸ਼ਨ ਜੀਓ, ਨਹੀਂ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ. दृष्टमान है सगल मिथे ना, एक मांगो दान गोविंद संत रहना, मस्तक लाए परमपद पाओ, जिस प्राप्त सो पावेगा. दृष्टमान वट एवर कैन बी सीन, दृष्टि नाल जो दिसदा सब कुछ मिथ्या होया, मिथेना नासवंत हुआ. एक मांगो दान गोविंद संत रहना, बट दिस in this perishable world I ask for this boon, let me sit in humility among the saints. गोविंद संत रहना, चरण तूड़ी मैनू संतां दी बख्श. ਤੇ ਉਹ ਚਰਨ ਤੁੜੀ ਕੀ ਕਰੂੰਗਾ ਮੈਂ, ਮਸਤਕ ਲਾਏ ਪਰਮਪਦ ਪਾਵੋ. I sit in humility with them, I can reach the highest exalted status. ਜਿਸ ਪ੍ਰਾਪਤ ਸੋ ਪਾਵੇਗਾ. But this only happens to those who have your grace to receive the परम पदवी. जिनको कृपा करी सुख दाते, ति साधु चरण लरित प्राते, सगल नाम निदान तिन पाया, आनंद शब्द मान हो जाना. ਜਦੋਂ ਜਿਹਦੇ ਸੁੱਖਾਂ ਦੇ ਦਾਤੇ ਨੇ ਕਿਰਪਾ ਕੀਤੀ ਹੋਵੇ ਨਾ, ਉਹਨੂੰ ਤੇ ਸਾਧੂ ਚਰਨ, ਉਹਨੂੰ ਸਾਧੂ ਚਰਨ ਬਾਣੀ ਲੈ ਹਿਰਦੇ ਪ੍ਰਾਤੇ, ਉਹ ਬਾਣੀ ਨੂੰ ਆਪਦੇ ਹਿਰਦੇ ਵਿੱਚ ਵਸਾ ਲੈਂਦਾ. ਸਗਲ ਨਾਮ ਨਿਦਾਨ ਤਿਨ ਪਾਇਆ, ਹੁਣ ਜੇ ਉਹ ਹਿਰਦੇ ਵਿੱਚ ਬਾਣੀ ਵਸਾ ਲੈਂਦਾ ਨਾ, ਉਹਨੂੰ ਨਾਮ ਦਾ ਖਜ਼ਾਨਾ ਮਿਲਦਾ. ਆਨੰਦ ਸ਼ਬਦ ਮਨ ਵੱਜੇਗਾ, ਅਤੇ ਮਨ ਦੇ ਵਿੱਚ ਆਨੰਦ ਸ਼ਬਦ ਵੱਜਣ ਲੱਗ ਜਾਂਦੇ. ਨਥਿੰਗ ਟੂ ਡੂ ਵਿਦ ਕ੍ਰਿਸ਼ਨ ਔਰ ਰਾਮਚੰਦਰ ਜੀ. ਕੀਰਤਨ ਨਾਮ ਕਥੇ ਤੇਰੇ ਜੇਬਾ, ਸਤਨਾਮ ਤੇਰਾ ਭਰਾਪੂਰ ਬੜਾ, ਕੋ ਨਾਨਕ ਭਗਤ ਪੈ ਸਰਨਾਈ, ਦੇਵ ਦਸ ਮੰਨਣ ਲਗਾ. ਕੀਰਤਨ ਨਾਮ, ਕਿਰਤ ਜਿਹੜੇ ਕਿਸੇ ਨੇ ਵੀ ਕੋਈ
कौतक कीते होना. So kirtam na means whatever is seen as a godly attribute ना. जे कोई दुख तकलीफ दे विच कोई तकलीफ वो कट देवे ना, दैट मीनस किसी ने वो तरस किया वा, किसी ने वो दया की आ. वो जी दया ना वो रबी गुण वा. सो कीर्तन नाम वो जेडे संत ने दया की ना, वह भावें ना पै जाए, एक्चुअली नाम रब दा वा जेड़ा दया देन वाला वा. सो कीर्तन नाम कथे तेरे जेबा. जो सरगुण रूप दे विच जो कोई कौतक करदा ना, जो किरत करदा वा, जो कोई किरती करदा वा, जो कोई कौतक खेडदा वा, असल दे विच तेरे कौतक वा ते जीभ नाल तेरा नाम जपिया जांदा. ते द ओल्डेस्ट नाम पूर्वला इज सतनाम. राइट फ्रॉम द बिगिनिंग मैन रियलाइज, मॉर्टल्स रियलाइज कि तेरा नाम सत वा. होर सारी चीज़ां विनाशमान वा, पर सतनाम तेरा परा पूर्वला. दैट्स व्हाई व्हेन वी जो आप मूल मंत्र पढ़ते ना, द फर्स्ट रेफरेंस इज टू गॉड कि एक ओंकार, एक ने ओंकार, ओंग शब्द वर्ग के कार. वी हैव छनकार, तनकार, चुनकार. इट्स अ कॉन्टिन्यूस सीरीज ऑफ एक्शंस. एक ने एक ओंकार करके, द नेक्स्ट आफ्टर दिस सतनाम, इमीडिएटली आफ्टर दिस तेरा नाम सत्वा. एक ओंकार बनाने वाले वाहिगुरु तेरा नाम सत्वा. ते तू करता पुरख वा. तू मेरे विच वस के ना, तू पुरख वा, तू करता वा. तू निरभौ वा, तू निर्वैर वा, तू अकाल मूर्त वा, तू मेरे विच जोत स्वरूप वा, तू अजूनी आ. एक ओंकार सतनाम करता पुरख निरभौ निर्वैर अकाल मूर्त अजूनी सहभंग. ते तू आप सहभंग, आप दी मर्जी दे विच तू हो के ना, तू खुश हो के टू सहभंग, तो यू विल मैनीफेस्ट योरसेल्फ. पर ये सब कुछ किवें हुंदा? गुर प्रसाद. सो कीर्तन नाम कथे तेरी जेबा, सतनाम तेरा परा पूर्वला. कौ नानक भगत पे सरनाई, देवदर्श मन रंग लगा. मैं भगती करता होया मैं तेरी शरण आया वां, मैनू दर्श बख्श आवदे. Now he's not, Guruji is talking about a Sikh who has gone to the Guru asking for his darshan. Not Krishna di Murti de darshan or Ramchandra di Murti. Eh, Ninkar de darshan. मन रंग लगा. मन दे विच तेरा प्यार हुआ. तेरी गत में तू है जाने, द फाइनल पदा इज ऑफ प्रेज. तेरी गत में तू है जाने, तू आपे कथे तो आप बुखाने. नानक दास दासन को करो. मैनू बहुत तो बहुत ज़्यादा मैनू निमरता बख्श. हर भावै दासा राग संगा. जे तेनू भावे ना वाहिगुरू जी, मैनू दास नू आपदे संग रख, अंग संग सदा सहाई हो. हाँ जी संगत जी, दिस वाज अ fascinating solha. I wanted to clarify in depth that even though names normally associated with Krishna ji and Ramchandra ji are used liberally in this solha, Guruji is talking about Nirankar, not about the avatars. Now the next solha is equally interesting. From the Hindu pantheon, Guruji now goes to the Muslim world, and this solha, which is in praise of God, uses the Muslim backdrop. मुसलमाना दे विच जो करनी हुंदी ना, मुसलमान फकीरां दी, मुसलमान संतां दी. गुरु साहब एक मुसलमान संत नूं फकीर नूं समझा रहे आ कि तैनूं की करना चाहिदा वा. बट मुसलमानी तौर ते जिहड़े मुसलमानी लाजमी तौर ते जो आम मुसलमान करदा ना, उन्हां दी दृष्टांत वरत के उन्हां दी शब्दावली वरत के गुरु साहब उन्होंने समझा रहे हैं. मुसलमान फकीर नूं, संत नूं, सूफी फकीर नूं किवें तेरी रहनी होनी चाहिदी आ एक सच्चे सुच्चे मुसलमान होण दी. मारू मैला पंजवां. अल्लाह अगम खुदाई बंदे, छोड़ ख्याल दुनिया के धंधे, होए पै खाक फकीर मुसाफिर, ए दरवेश कबूल दरा. अल्लाह, अल्लाह इज द नेम फॉर गॉड. अगम,
Agam is used very often in Gurbani. ਜਿਹਨੂੰ ਤੱਕ ਆਪਾਂ ਪਹੁੰਚ ਨਹੀਂ ਸਕਦੇ, ਕੋਈ ਪੌੜੀ ਚੜ੍ਹ ਕੇ ਆਪਾਂ ਉੱਥੇ ਰੱਬ ਨੂੰ ਨਹੀਂ ਮਿਲ ਸਕਦੇ. ਇਟ ਹੈਜ਼ ਟੂ ਬੀ ਟਰੂ. ਗੁਰਪ੍ਰਸਾਦ ਇਨ ਦਸਵਾਂ ਦੁਆਰ. ਅਲੇ ਅਗਮ ਖੁਦਾਈ ਬੰਦੇ ਹੈ ਰੱਬ ਦੇ ਬੰਦਿਆਂ, ਛੋੜ ਖਿਆਲ ਇਹ ਦੁਨੀਆ ਦੀ ਵਿਚਾਰ ਅਤੇ ਫਿਕਰ ਛੱਡ ਦੇ. ਦੁਨੀਆ ਕੇ ਧੰਦੇ, ਦੁਨੀਆ ਦੇ ਝੰਬੇਲੇ ਜਿਹੜੇ ਬੰਧਨ ਵਾ ਛੱਡ ਦੇ. ਗੈਟ ਰਿਡ ਆਫ ਆਲ worldly cares and worries. ਹੋਏ ਪੈ ਖਾਕ, ਪੈ ਖਾਕ, ਖਾਕ is ਧੂੜੀ, dust. ਤੂੰ ਪੈਰਾਂ ਦੀ ਖਾਕ, become the dust of the feet of the saints. Fakir musafir, and treat yourself as a fakir, as a fakir who is coming here into this world as a saint, but you are a musafir. ਇੱਥੇ ਰਹਿਣ ਵਾਲਾ ਨਹੀਂ. ਇੱਥੇ ਦੁਨੀਆ ਨੂੰ ਪਕੜ ਰੱਖ ਕੇ ਨਾ ਬਹਿ. ਇਹ ਦਰਵੇਸ਼ ਕਬੂਲ ਜ਼ਰਾ. ਅਤੇ ਇੱਦਾਂ ਤੇਰੀ ਦਰਵੇਸ਼ੀ, ਤੇਰੀ ਫਕੀਰੀ ਨਾ ਉਸ ਦਰ 'ਤੇ ਕਬੂਲ ਹੋਏਗੀ. So you have to know that you are here as a temporary traveller in the world. Then really will your saintliness be approved in His court. Sach niwaj yakin musla mansa mar niwaro asa de masid man maulana kalam khudai pakhra. Sach niwaj. No tu niwaj padda na, par sach de niwaj pad. You say your prayers, but let it be a prayer of truth. In other words, with sincerity. Yakin musla. Now, actually musalla. Normally, ਜਿਹੜੇ ਮੁਸਲਮਾਨ ਹੁੰਦੇ, they will have a small prayer mat they put over their shoulders. ਉਹਨੂੰ ਮੁਸੱਲਾ ਕਹਿੰਦੇ ਆ. ਜਿਹੜੀ ਸਫ ਤੂੰ ਵਿਛਾ ਕੇ ਤੂੰ ਨਮਾਜ਼ ਪੜ੍ਹਦਾ ਨਾ, ਮੱਕਾ ਵਾਲਾ ਦਾ ਧਿਆਨ ਧਰ ਕੇ. ਸੱਚ ਨਿਵਾਜ ਯਕੀਨ ਮੁਸੱਲਾ. ਹਾਂ, ਤੂੰ ਸਫ ਤਾਂ ਚੱਕੀ ਫਿਰਦਾ, ਯੂ ਆਰ ਕੈਰਿੰਗ ਅ ਮੈਟ ਵਿਦ ਯੂ, ਬਟ ਲੈਟ ਇਟ ਬੀ ਅ ਮੈਟ of faith in God. ਪੂਰਾ ਯਕੀਨ ਹੋਵੇ ਤੈਨੂੰ ਰੱਬ 'ਤੇ. ਆਪਦੇ ਦੋਸਤਾਂ ਮਿੱਤਰਾਂ 'ਤੇ ਨਾ ਤੂੰ ਯਕੀਨ ਰੱਖ, ਯਕੀਨ ਰੱਬ 'ਤੇ ਰੱਖ. ਸੱਚਾ ਨਾਮ ਮੇਰਾ ਆਧਾਰੋ, ਨਾਮ 'ਤੇ ਆਧਾਰ ਰੱਖ. ਮਨਸਾ ਮਾਰ ਨਿਵਾਰੋ ਆਸਾ. ਅਤੇ ਜਿਹੜੀਆਂ ਮਨ ਦੇ ਵਿੱਚ ਤੇਰੀਆਂ ਖਾਹਿਸ਼ਾਂ ਸਾਰੀਆਂ ਤੂੰ ਕੱਢ ਦੇ, ਸਾਰੀਆਂ ਆਸਾਂ ਕੱਢ ਦੇ, ਆਸਾ ਮਨਸਾ ਕੱਢ ਦੇ. So you become completely free of anxiety when you have no desires and hopes. De maseet, let your body be like a mosque. Keep your body pure. Man maulana, man ਦੇ ਵਿੱਚ ਮੌਲਾਨਾ, ਜਿਹੜਾ ਮੌਲਾਨਾ ਜਿਹੜਾ ਬਾਂਗ ਦਿੰਦਾ ਨਾ ਮਸਜਿਦ ਦੇ ਵਿੱਚ, ਮਨ ਦੇ ਵਿੱਚ ਤੂੰ ਬਾਂਗ ਦੇ. ਸਰੀਰ ਨੂੰ ਮਸਜਿਦ ਬਣਾ, ਪਵਿੱਤਰ ਰੱਖ, ਸਾਫ ਸੁਥਰਾ ਰੱਖ ਆਪਦੇ ਸਰੀਰ ਨੂੰ, ਅਤੇ ਮਨ ਦੇ ਵਿੱਚ ਤੂੰ ਬਾਂਗ ਦੇ. ਮਨ ਮੌਲਾਨਾ ਕਲਮ ਖੁਦਾਈ ਪਾਖਰਾ. ਪਰ ਕਿਵੇਂ ਤੂੰ ਬਾਂਗ ਦੇਣੀ ਆ? ਕਲਮ ਖੁਦਾਈ, ਜਿਹੜੇ ਕੁਰਾਨ ਦੇ ਵਿੱਚ ਆਇਤ ਨਾ, ਇਹ ਰੱਬ ਦੀ ਕਲਮ ਆ. ਇਹ ਦਿਸ ਆਰ ਰੈਵਲੇਸ਼ਨਸ. ਪਾਕ ਖਰਾ ਵਿਸ਼ਾ, ਮੋਸਟ ਪਿਓਰ. ਸਰਾਸਰੀਅਤ ਲੈ ਕਮਾਓ. So the Muslims, they believe in Sharia. ਜਿਹੜੇ like we have ਰਹਿਤ ਮਰਿਆਦਾ, they have Sharia. So Guru Ji says, ਸਰਾਸਰੀਅਤ ਲੈ ਕਮਾਓ. ਮੁਸਲਮਾਨਾਂ ਦੀ ਜਿਹੜੀ ਧਰਮ ਰਹਿਣੀ ਬਹਿਣੀ ਨਾ, ਤੂੰ ਅਮਲ ਵਿੱਚ ਰੱਖ. ਸਰਾਸਰੀਅਤ ਲੈ ਕਮਾਓ. ਤਰੀਕਤ ਤਰਕ ਖੋਜ ਤੋਂ ਲਾਵੋ. ਅਤੇ ਤਰੀਕਤ ਜਿਹੜਾ ਪਵਿੱਤਰ ਕਰਨ ਦਾ ਜਿਹੜਾ ਤਰੀਕਾ ਨਾ, ਤਰਕ ਕਰ, ਖੋਜ ਤੋਂ ਲਾਵੋ. ਤਰੀਕਤ actually is, we have even in Malaysia, we got tariqat groups who claim to be pure and clean. So, firstly, Guruji says, Sharia de vich reh. Stay within the rules of your Sharia, of your Raag Maryada. Tariqat, do internal cleansing. Khoj to lavo and look for God within yourself. Marfat man maro abdala. Now, we have the khands in Japji Sahib, Dharm Khand, Gyan Khand, Sarm Khand, Karm Khand and Sach Khand. Karm Khand and Sach Khand are in the same body. The Muslims have this in their own way, their own khands, starting with Shariat, Tariqat and Marfat
And then you have hakikat, which is Sachkhand. Hakikat ਜਿਹੜੀ ਸੱਚ ਵਾ, ਸੋ ਹਕੀਕੀ ਆ ਜਿਹੜੀ ਗੱਲ. ਮਾਰਫਤ ਮਨ ਮਾਰੋ ਅਬਦਾਲਾ. ਅਬਦਾਲਾ ਇਸ ਫਕੀਰ ਜਿਹੜਾ ਬੜਾ ਪਵਿੱਤਰ ਫਕੀਰ ਹੋਇਆ ਉਹਨੂੰ ਅਬਦਾਲ ਕਹਿੰਦੇ ਆ. ਮਾਰਫਤ ਮਨ ਮਾਰੋ ਅਬਦਾਲਾ. In the stage of marfat, subdue your mind and be a true elevated fakir. Milo hakikat, and then meet the Lord who is hakikat, the truth himself. Jit phir na mara, te mord ke tenu marne vich nahi pena. Jit phir na mara. Now Guruji tells, Quran kateb dilmae kamahi. Quran te kateb. See, the Quran makes lots of references to other kitabs, the Injil, the Bible. So Guruji says, Quran kateb dilmae kamahi. ਜਿਹੜੇ ਰੱਬੀ ਅੱਖਰ ਨਾ ਦਿਲ ਦੇ ਵਿੱਚ ਤੂੰ ਰੱਖ ਤੇ ਇਹਨਾਂ ਦੀ ਕਮਾਈ ਕਰ, ਵਰਤਨ ਵਿੱਚ ਲਿਆ. Live the word of the scriptures. Live the word of the Muslim scriptures. 10 ਔਰਾਤ ਰੱਖੋ ਬਦਰਾਹੀ. 10 ਔਰਾਤ ਜਿਹੜੀਆਂ 10 ਇੰਦਰੀਆਂ ਨਾ, 5 ਗਿਆਨ ਇੰਦਰੀ, ਕਰਮ ਇੰਦਰੀ, 10 ਵਾ, ਰੱਖੋ ਬਦਰਾਹੀ. ਭੈੜੇ ਰਸਤੇ ਤੋਂ ਇਹਨਾਂ ਨੂੰ ਬਚਾ ਕੇ ਰੱਖ. Keep your eyes from seeing bad and evil. Keep your ears from listening to gossip and calumny. 10 ਔਰਾਤ ਰੱਖੋ ਬਦਰਾਹੀ. 5 ਮਰਦ ਸਿਦਕ ਲੈ ਬਾਂਧੋ. ਜਿਹੜੇ 5 ਮਰਦ ਵਾ, ਜਿਹੜੇ 5 ਡੈਮਨਸ ਆਫ ਡਿਜ਼ਾਇਰ, ਜਿਹੜੇ ਕਾਮਦਾਇਕ ਵਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਸਿਦਕ ਲੈ ਬਾਂਧੋ. ਆਪਦੀ ਸਿਦਕੀ, ਆਪਦੇ ਭਰੋਸੇ ਦੇ ਨਾਲ, ਨਾਮ ਦੇ ਭਰੋਸੇ ਦੇ ਨਾਲ ਉਹਨਾਂ ਨੂੰ ਬੰਨ੍ਹ ਲਓ. ਖੈਰ ਸਬੂਰੀ ਕਬੂਲ ਪਰਾ. ਫਿਰ ਭਰੋਸੇ ਦੁਆਰ ਨਾ ਕਬੂਲ ਕਰਕੇ ਰੱਖ, ਕਾਬੂ ਕਰਕੇ ਰੱਖ. ਤੇ ਖੈਰ ਸਬੂਰੀ, what will you get when you keep your evil passions in check? ਖੈਰ ਸਬੂਰੀ, ਤੈਨੂੰ ਖੈਰ ਮਿਲੂਗੀ. You will get the grace of God and you will get ਸਬੂਰੀ, ਸਬਰ, ਸੰਤੋਖ ਮਿਲੂਗਾ. You will get contentment. ਬਿਨਾਂ ਸੰਤੋਖ ਨਹੀਂ ਕੋਈ ਰਾਜਾ. So getting contentment is a very big blessing from God. ਖੈਰ ਸਬੂਰੀ ਕਬੂਲ ਪਰਾ. ਤੇ ਇੱਦਾਂ ਤੂੰ ਕਬੂਲ ਹੋ ਜਾਏਗਾ ਉਸ ਮਾਲਿਕ ਦੇ ਦਰਗਾਹ ਦੇ ਵਿੱਚ. ਮੱਕਾ ਮੇ ਰੋਜ਼ਾ ਪੈ ਖਾਕਾ. ਪਿਸ਼ਟ ਪੀਰ ਲਫ਼ਜ਼ ਕਮਾਇਆ ਅੰਦਾਜ਼ਾ. ਹੂਰ ਨੂਰ ਮੁਸ਼ਕ ਖੁਦਾਇਆ. ਬੰਦਗੀ ਅੱਲਾ ਆਲਾ ਹੁਜਰਾ. ਮੱਕਾ ਮਿਹਰ ਰੋਜ਼ਾ ਪੈ ਖਾਕਾ. ਨਾ ਮੱਕੇ ਵੱਲ ਤੂੰ ਉਹਦਾ ਧਿਆਨ ਰੱਖਦਾ ਨਾ, ਪਰ ਜਿਹੜੀ ਤੇਰੇ ਵਿੱਚ ਮਿਹਰ ਹੋਵੇ ਨਾ, ਲੋਕਾਂ ਵਾਸਤੇ ਦਇਆ ਹੋਵੇ, ਉਹ ਹੀ ਤੇਰਾ ਮੱਕਾ ਬਣ ਜਾਵੇ. Let compassion for others be your Mecca. Be your focus towards God. ਮੱਕਾ ਮਿਹਰ ਰੋਜ਼ਾ ਪੈ ਖਾਕਾ. ਜੇ ਤੇਰੇ ਤੂੰ ਰੋਜ਼ਾ ਰੱਖਦਾ ਨਾ, ਪੈ ਖਾਕਾ, ਪੈ ਖਾਕ, ਪੈਰਾਂ ਦੀ ਖਾਕ, ਜਿਹੜਾ ਤੂੰ ਰੋਜ਼ਾ ਰੱਖਦਾ, let the fast which you keep in the month of Ramadan, let that be your humility towards all. Or let humility towards all be your fast of the month of Ramadan. Pisht pir lafz kamaya andaza. Pisht. Pisht is paradise. They call it Bahist. Sometimes they call it by different names of Firdaus. Pisht pir lafz kamaya andaza. Pisht pir. ਉਹਨਾਂ ਦਾ ਪੀਰ ਮੁਹੰਮਦ ਸਾਹਿਬ, ਹਜ਼ਰਤ ਮੁਹੰਮਦ ਵਾ, ਜੋ ਉਹਦੇ ਲਫ਼ਜ਼ ਦਿੱਤੇ ਹੋਏ ਨਾ, which they say was revealed to him by the archangel Gabriel. ਪਿਸ਼ਟ ਪੀਰ ਲਫ਼ਜ਼ ਕਮਾਏ ਅੰਦਾਜ਼ਾ. ਅੰਦਾਜ਼ਾ ਮੀਨਸ ਹਰ ਰੋਜ਼ ਦੀ ਕਮਾਈ ਹੋਵੇ. ਜਿਹੜੇ ਪੀਰ ਦੇ, ਜਿਹੜੇ ਹਜ਼ਰਤ ਮੁਹੰਮਦ ਦੇ ਜਿਹੜੇ ਲਫ਼ਜ਼ ਵਾ, ਜਿਹੜੇ ਕੁਰਾਨ ਦੇ ਵਿੱਚ ਵਾ ਨਾ, ਉਹਨਾਂ ਦੀ ਕਮਾਈ ਕਰ ਅੰਦਾਜ਼ਾ ਲਾ ਕੇ. ਤੇ ਇਹੋ ਹੀ ਤੇਰੇ ਵਾਸਤੇ ਪਿਸ਼ਟ ਵਾ. when you put into actual practice the words of your prophet, that is the heaven you shall achieve. That is the paradise. Hur Noor Mushk Khudaya Bandgi Allah Allah Hujra. Now,
Hoor, Hura is fairies. Noor is light. Mushk, Mushk is Khushbu. Khudaya. All these subtle blessings, ਬੰਦਗੀ ਅੱਲਾ ਆਲਾ ਹੁਜਰਾ, ਤੈਨੂੰ ਬੰਦਗੀ ਵਿੱਚੋਂ ਮਿਲਣਗੀਆਂ। ਕਿਹਦੀ ਬੰਦਗੀ? ਅੱਲਾ, ਅੱਲਾ ਦੀ ਬੰਦਗੀ ਵਿੱਚੋਂ ਆਲਾ ਹੁਜਰਾ। Now hujra is Muslim homes. You will find very pious ones towards, they will always have a small niche at the corner of their home at the top where they sit down and do their zikr or they do their bandagi. Hujra is a small niche, is a small kotha at the top of their homes. Here it refers to Hujra, it refers to Daswaਂ Dwar. Bandagi Allah di, so the Dasਵੇਂ Dwar de vich kar, in the secluded meditation chamber. Sach kamaਵੇ ਸੋਈ ਕਾਜੀ, ਜਿਹੜਾ ਸ਼ਰੀਆ ਦਾ ਜਿਹੜਾ ਜੱਜ ਹੁੰਦਾ ਨਾ ਉਹਨੂੰ ਕਾਜੀ ਕਹਿੰਦੇ ਆ. Guruji says, if you practice the truth, you are a righteous judge. ਜੋ ਦਿਲ ਸੋਧੇ ਸੋਈ ਹਾਜੀ. ਨਾ ਹਾਜੀ ਜਿਹੜਾ ਹੱਜ ਤੇ ਗਿਆ ਹੋਵੇ, ਜਿਹੜਾ ਮੱਕਾ ਨੂੰ ਜਾ ਕੇ ਆਪਦੇ ਜਿਹੜੇ ਇਸਲਾਮੀ ਜਿਹੜੇ ਫਰਜ਼ ਵਾ ਸੰਪੂਰਨ ਉਹਨੇ ਕੀਤੇ ਹੋਣ. ਜੋ ਦਿਲ ਸੋਧੇ ਸੋਈ ਹਾਜੀ. Anyone who clears his heart of all impurities and keeps it pure, you can say that he has been to Makkah already. ਉਹ ਹਾਜੀ ਬਣ ਗਿਆ, ਉਹ ਪੂਰਾ ਯਾਤਰੂ ਆ ਹੱਜ ਦਾ. ਸੋ ਮੁੱਲਾ ਮੌਲੂਨ ਨਿਵਾਰੇ, ਉਹੀ ਮੁੱਲਾ ਵਾ. Mullah is a Maulvi, a spiritual teacher. A real spiritual teacher is Maulun. Maulun is Paap. Jada, a real spiritual teacher is one who removes all evil from himself. So Darwesh, Jis Siftara, and he is a Darwesh. Jis Siftara, he is a saint. Jide vich Tara means Asra. Sift Salah da Asra howe, who has got the praises of God as his only support. Sabbe waqt sabbe kar vela, खालक याद दिले में मौला. सारे वक्त, हाँ नमाजा तो पढ़ता ठीक हुआ, 5 नमाजा पढ़ता 5 टाइम आते, पर सारे समय ते ना सब्बे कर वेला, खालक याद दिले में मौला. खालक इस वाहिगुरु ਨੂੰ ਮੌਲਿਆ ਹੋਇਆ ਜੋ ਸਾਰੇ ਪਾਸੇ ਖੁਸ਼ ਹੋ ਕੇ ਵਿਕਸ ਰਿਹਾ ਨਾ, ਉਹਨੂੰ ਯਾਦ ਕਰ ਦਿਲ ਦੇ ਵਿੱਚ. ਤਸਬੀਹ ਯਾਦ ਕਰੋ 10 ਮਰਦਨ. ਤਸਬੀਹ ਇਜ਼ ਦਾ ਰੋਜ਼ਰੀ, ਜਿਹੜੀ ਮਾਲਾ ਹੁੰਦੀ ਹੈ ਉਹਨਾਂ ਦੇ ਹੱਥਾਂ ਦੇ ਵਿੱਚ. ਯਾਦ ਕਰੋ 10 ਮਰਦਨ, ਯਾਦ ਕਰ 10 ਮਰਦਨ. ਐਂਡ ਜਦੋਂ ਤੂੰ ਯਾਦ ਕਰੇਗਾ ਨਾ, ਜਿਹੜੇ 10 ਮਰਦਨ, 10 ਜਿਹੜੇ ਕਾਮ ਇੰਦਰੇ ਤੇ ਕਰਮ ਇੰਦਰੇ ਆ, ਇਹਨਾਂ ਨੂੰ 10 ਮਰਦਨ ਆਖਿਆ ਵਾ. ਉਹਨਾਂ ਨੂੰ ਤੂੰ ਉਹਨੂੰ ਯਾਦ ਕਰੇਗਾ ਤਸਬੀਹ ਦੇ ਨਾਲ ਲੈ ਕੇ ਨਾ, and you will find that you will be able to subdue the 5 karm indre and the 5 gyan indre by remembering God with your rosary. Tasbih yaad karo 10 mardan. Sunat seal bandhan bara. Sunat seal bandhan bara. Sunat. Now the Muslims have this practice where they practice circumcision. Sunat. Guruji says, seal santokh bandhan bara, to live a life of humility and in peace. That is your circumcision, to remove all impurities from yourself and live a life of peace and humility. That is your sunat. Sunat seal bandhan bara. Dil mein jano sab filhala. Tu dil de vich ek ਧਿਆਨ ਧਰ ਲਾ, ਗੱਲ ਪੱਕੀ ਕਰ ਲਾ ਕਿ ਸਾਰੇ ਫਿਲਹਾਲਾ, ਸਾਰੇ ਨਾਸ਼ਵੰਤ ਵਾ, ਬਿਨਾਸਮਨ. Remember in your heart that everything is perishable. Khilkhana biradar hum janjala. Khilkhana, khelkat, ਸਾਰੇ ਰਿਸ਼ਤੇਦਾਰ, ਬਿਰਾਦਰ ਬਿਰਾਦਰੀ, ਸਾਰਾ ਪਰਿਵਾਰ, ਹਮੂ ਸਾਰੇ ਜੰਜਾਲ ਵਾ, ਸਾਰੇ ਬੰਧਨਾਂ ਵਿੱਚ ਵਾ. ਮੀਰ ਮਲਕ ਉਮਰੇ ਫਾਨਾਇਆ. ਤੇ ਮੀਰ, to be a mir, to be a king. Malak, Malak is a landlord.
umre, umrao, to be a noble man. Guruji says, the king, the rulers, the landlords, the nobles are all phanaya, naswantva. All are perishable, are mortal. Ek mudam, ek mukam, khudai dara. ਉਹਦਾ ਇੱਕ ਹੀ ਮੁਕਾਮ ਵਾ, ਕੇਵਲ ਖੁਦਾ ਦਾ ਦਰ ਹੀ ਪੱਕਾ ਵਾ। ਅਵਰ ਸਿਫਤ ਦੂਜੀ ਸਾਬੂਰੀ, ਤੀਜੇ ਹਲੇਮੀ, ਚੌਥੇ ਖੈਰੀ, ਪੰਜਵੇਂ ਪੰਜੇ ਇੱਕ ਮੁਕਾਮ। ਇਹ ਪੰਜ ਵਕਤ ਤੇਰੇ ਅਪਰ ਭਰਾ। ਅਵਲ ਸਿਫਤ, ਪਹਿਲੀ ਨਮਾਜ਼ ਤੇਰੀ ਨਾ ਸਿਫਤ ਦੀ ਹੋਣੀ ਚਾਹੀਦੀ ਆ। ਤੂੰ ਪੰਜ ਨਮਾਜ਼ਾਂ ਪੜ੍ਹਦਾ, ਇਹ ਪਹਿਲੀ ਨਮਾਜ਼ ਦੇ ਵਿੱਚ ਇਹ ਗੱਲ ਪੂਰੀ ਤੂੰ ਤਰੀਕੇ ਨਾਲ ਤੂੰ ਅੰਦਰ ਧਾਰਨ ਕਰ ਲਾ ਕਿ ਸਿਫਤ, your ਨਮਾਜ਼, your bending down in prayer to him should be of his praises. Fifth, Duji Saburi, your second namaz should have this quality in you कि सबर संतोख दे विच आए तू। तीजे हलेमी, and in the तीज and your third namaz you should make this पक्का in you कि तेरे हलेमी आ जावे, निम्रता आ जावे, निम्रता प्रकट हो जावे तेरे। चौथे खैरी, ਤੇ ਚੌਥੇ ਨਮਾਜ਼ ਦੇ ਵਿੱਚ ਤੂੰ ਵਾਹਿਗੁਰੂ ਦੀ ਮਿਹਰ ਮੰਗ, ਖੈਰ ਮੰਗ। ਟ੍ਰਾਂਸਲੇਸ਼ਨ ਹੈ ਗਿਵਿੰਗ ਟੂ ਚੈਰਿਟੀਜ਼ ਕੈਨ ਆਲਸੋ, ਬਟ ਐਕਚੁਅਲੀ ਖੈਰ ਆਪਾਂ ਰੱਬ ਕੋਲੋਂ ਮੰਗਦੇ ਹਾਂ। ਚੌਥੇ ਖੈਰੀ, ਆਸ ਫॉर ਹਿਸ ਗ੍ਰੇਸ। ਪੰਜਵੇਂ ਪੰਜੇ ਇੱਕ ਮੁਕਾਮ ਹੈ। ਪੰਜਵੀਂ ਜਿਹੜੀ ਵੀ ਨਮਾਜ਼ ਹੋਆ ਨਾ, ਇਹ ਨਮਾਜ਼ ਪੜ੍ਹ ਇਹ ਯਕੀਨ ਦੇ ਨਾਲ ਜਿਹੜੇ ਪੰਜ ਜਿਹੜੇ ਵਿਕਾਰ ਵਾ ਮੇਰੇ ਨਾ, ਮੈਂ ਇੱਕ ਥਾਂ 'ਤੇ ਮੈਂ ਇਹਨਾਂ ਨੂੰ ਕਾਬੂ ਕੀਤਾ ਹੋਇਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ। ਇਹ ਪੰਜ ਵਕਤ ਤੇਰੇ ਅਪਰ ਭਰਾ। ਫਿਰ ਤੇਰੇ ਪੰਜ ਨਮਾਜ਼ਾਂ ਪੜ੍ਹੀਆਂ ਜਾਣਗੀਆਂ ਜਿਹੜੇ ਪੰਜ ਵਕਤਾਂ ਵਿੱਚ ਨਾ ਪੱਕੀਆਂ ਤੋਂ ਪੱਕੀਆਂ, ਪਵਿੱਤਰ ਤੋਂ ਪਵਿੱਤਰ ਨਮਾਜ਼ਾਂ ਹੋਣਗੀਆਂ। ਸਗਲੀ ਜਾਨ ਕਰੋ ਮੋਡੀਫਾ, ਬਦਅਮਲ ਛੋੜ ਕਰੋ ਹੱਥ ਕੂਜਾ, ਖੁਦਾ ਏਕ ਬੁਝ ਦੇਵੋ ਬਾਂਗਾ, ਬੁਰਗੂ ਬਰਖੁਰਦਾਰ ਖਰਾ। ਸਗਲੀ ਜਾਨ ਕਰੋ ਮੋਡੀਫਾ। Actually, modifa is from the Arabic word wajifa, ਜਿਹੜਾ ਮੁਸਲਮਾਨ ਪਾਠ ਜਾਰੀ ਰੱਖਦੇ ਆ। ਸਗਲੀ ਜਾਨ ਕਰੋ ਮੋਡੀਫਾ। ਸਾਰਿਆਂ ਦੇ ਵਿੱਚ ਨਾ ਜੋ ਤੂੰ ਪਾਠ ਪੜ੍ਹਦਾ, ਇਹ ਤੇਰੇ ਵਿੱਚ ਧਿਆਨ ਹੋਵੇ ਕਿ ਸਾਰਿਆਂ ਵਿੱਚ ਰੱਬ ਵਸਦਾ। ਸਗਲੀ ਜਾਨ ਕਰੋ ਮੋਡੀਫਾ, ਬਦਅਮਲ ਛੋੜ ਕਰੋ ਹੱਥ ਕੂਜਾ। Now, the Musliman ਜਦੋਂ ਨਮਾਜ਼ ਪੜ੍ਹਦੇ ਨਾ, they must do their ਪੰਜ ਇਸ਼ਨਾਨਾ। They will normally, the ਜਿਹੜੇ ਮੁਸਲਮਾਨ ਫਕੀਰ ਹੁੰਦੇ, they will carry a water pot with them. ਉਹਨੂੰ ਕੂਜਾ ਕਹਿੰਦੇ ਆ। ਜਿਹੜੇ ਹਿੰਦੂ ਹੁੰਦੇ they carry ਕਮੰਡਲੂ, but ਜਿਹੜੇ ਮੁਸਲਮਾਨ ਹੁੰਦੇ they carry a ਕੂਜਾ, a water jug, because they must do their eye wuzuk, they call it. So ਸਗਲੀ ਜਾਨ ਕਰੋ ਮੋਡੀਫਾ, ਬਦ ਅਮਲ ਛੋੜ ਕਰੋ ਹੱਥ ਕੂਜਾ। ਤੇਰੇ ਹੱਥ ਦੇ ਵਿੱਚ ਕੂਜਾ ਚੱਕੀ ਫਿਰਦਾ ਨਾ, ਤੂੰ ਬਦ ਅਮਲਾ ਛੋੜ ਦੇ। ਇਹ ਵੀ ਤੇਰੇ ਵਾਸਤੇ ਪਵਿੱਤਰਤਾ, ਇਹ ਵੀ ਤੇਰੇ ਵਾਸਤੇ ਪੰਜ ਇਸ਼ਨਾਨਾ ਵਾ। ਖੁਦਾ ਏਕ, ਵਾਹਿਗੁਰੂ ਇੱਕ ਵਾ। ਬੁਝ ਦੇਵੋ ਬਾਂਗਾ, ਸਮਝ ਕੇ ਨਾ ਬਾਂਗ ਦੇ, ਉਹਨੂੰ ਯਾਦ ਕਰ। ਬੁਰਗੂ ਬਰਖੁਰਦਾਰ ਖਰਾ, ਚੰਗਾ ਲੋਕ ਬਣ, ਚੰਗਾ ਇਨਸਾਨ ਬਣ। बुरगू बरखुरदार खरा, खरा में सोना चंगा, बुरगू बरखुरदार में बच्चा बहुत सोना। You can be a loving child of God like that. When you remember खुदा एक बुझ देवो बांगा, remember one God and carry out your bang, you will then be a loving child of the Lord. हक हलाल बुखोरो खाना, दिल दरियाओ तो वो मैलाना, पीर पिशाने पिश्ती सोई, अजराल ना दोस्त थरा। हक हलाल बुखोरो खाना, बुखोरो is a Persian word, खावो। खाना ਜਿਹੜਾ ਖਾਣਾ ਨਾ ਹੱਕ ਤੇ ਹਲਾਲ ਦਾ ਖਾ, ਨੇਕੀ ਦੀ ਕਮਾਈ ਤੇ ਸੱਚ ਦਾ ਖਾਣਾ ਖਾ। ਹੱਕ ਹਲਾਲ ਬੁਖੋਰੋ ਖਾਣਾ, ਦਿਲ ਦਰਿਆਓ ਧੋਵੋ ਮੈਲਾਨਾ। ਜਿਹੜੀ ਮੈਲ ਨਾ ਤੂੰ ਅੰਦਰ ਦਿਲ ਦੇ ਵਿੱਚ ਧੋ। ਬਾਹਰਲੀ ਸਰੀਰ ਨੂੰ ਧੋ ਸਕਦਾ, ਪਰ ਜਿਹੜਾ ਅੰਦਰ ਦੇ ਦਿਲ ਦੇ ਵਿੱਚ ਮੈਲ ਉਹ ਧੋ। ਤੇ ਆਪਦਾ ਜਿਹੜਾ ਪੀਰ ਵਾ ਨਾ, ਹਜ਼ਰਤ ਵਾ ਤੇਰਾ ਮੁਹੰਮਦ ਵਾ, ਪੀਰ ਪਛਾਣੇ ਪਿਸ਼ਟੀ ਸੋਈ। ਜੇ ਤੂੰ ਆਪਦੇ ਪੀਰ ਦੀ ਜਿਹੜੀ ਕਹਿਣੀ ਆ ਰਹਿਣੀ ਆ ਤੂੰ ਪਹਿਚਾਨ ਲੇਗਾ ਨਾ, ਉਹ ਵੀ ਪਿਸ਼ਟ ਵਾ। ਦੈਟ ਇਜ਼ ਦ ਹੈਵਨ ਫॉर ਯੂ,
recognizing the ways of a prophet. And then Ajrail na dostara. Ajrail is the Muslim Dharmaraj, as we can say. Ajrail is the angel who carries out sentence of death and who the messenger of death. Ajrail na dostara. When you recognize the sayings and the doings of a prophet, the messenger of death will not put to those is dozak, will not send you to hell. Ajrail na dost thara. Kaan kirdar aur yakina. Kaan kirdar. Srir naal changa kirdar nibha. Changi karni kar. Aurਤ ਯਕੀਨਾ ਅਤੇ ਭਰੋਸੇ ਵਾਲੀ ਤੇਰੀ ਔਰਤ ਯਕੀਨਾ. You have a wife, but this wife should be of ਯਕੀਨ, of ਭਰੋਸਾ. ਤੇਰੀ ਜੀਵ ਇਸਤਰੀ ਅੰਦਰੋਂ ਭਰੋਸੇ ਵਾਲੀ ਹੋਵੇ. ਕਾਂ ਕਿਰਦਾਰ ਔਰਤ ਯਕੀਨਾ. Your body should do good deeds, while your inner jeev istri should be of pure faith in God. Rang tamase maan hakina. ਤੇ ਹਕੀਨਾ ਮੀਨਸ ਹਕੀਕਤ, ਹੱਕ ਦੇ ਜਿਹੜੇ ਤੇਰੇ ਹੱਕ ਦੇ ਵਿੱਚ ਆ, whatever is given to you as your lot, ਰੱਬ ਦੀ ਰਜ਼ਾ ਦੇ ਵਿੱਚ ਨਾ, ਉਹ ਰੰਗ ਤਮਾਸ਼ੇ ਮਾਨ, enjoy his ਕੁਦਰਤ with whatever is your lot, whatever is given to you, not with others, not with the property of others. ਰੰਗ ਤਮਾਸ਼ੇ ਮਾਨ ਹਕੀਨਾ. ਨਾ ਪਾਕ ਪਾਕ ਕਰ ਹਦੂਰ ਹਦੀਸਾ ਸਾਬਤ ਸੂਰਤ ਦਸਤਾਰ ਸਿਰਾ. ਨਾ ਪਾਕ ਪਾਕ ਕਰ, ਨਾਪਾਕ ਪਾਕ ਕਰ. ਜਿਹੜਾ ਨਾਪਾਕ ਵਾ, the word ਪਾਕ means pure. ਜਿਹੜਾ ਨਾਪਾਕ ਨਾ, ਜਿਹੜੇ ਤੇਰੇ ਵਿੱਚ ਅਪਵਿੱਤਰਤਾ ਵਾ, ਉਹਨੂੰ ਤੂੰ ਪਵਿੱਤਰ ਕਰ. ਨਾਪਾਕ ਪਾਕ ਕਰ. ਹਦੂਰ ਹਦੀਸਾ. ਨਾ ਹਦੀਸ, hadith. We have in Islam we have the hadith. There are about 6,000 hadith, out of which 2,000 have been accepted, or 2,000 or so have been accepted by the Islamic scholars as sahih, as correct. See, these hadiths are actually sakhiyan about the prophets, about the prophet and his companions. कि हज़रत मोहम्मद ने आ किया सीगा, ਜਦੋਂ ਉਹਦੇ ਕੋਲ ਕੋਈ ਆਇਆ, ਹਜ਼ਰਤ ਮੁਹੰਮਦ ਨੇ ਇੱਦਾਂ ਆਖਿਆ. When Hazrat Muhammad was walking in the street, somebody threw dirt upon him. He looked up and he in fact blessed that man. This is all part of the hadiths. So Guru Sahib ਕਹਿੰਦੇ ਆ, ਨਾ ਪਾਕ ਪਾਕ ਕਰ ਹਦੂਰ ਹਦੀਸਾ. ਜਿਹੜਾ ਹਦੀਥਾਂ ਨਾ, whatever is the ਸਾਖੀਆਂ, ਉਹਨੂੰ ਰੱਬ ਨੂੰ ਹਾਜ਼ਰ ਨਾਜ਼ਰ ਹਜ਼ੂਰ ਸਮਝ, ਉਹ ਵੀ ਤੇਰੇ ਵਾਸਤੇ ਹਾਦਿਥ ਵਾ. The doings of the prophet, tu Rabb nu haਜ਼ਰ ਨਾਜ਼ਰ ਸਮਝ, that is the doings of the prophet for you. Sabat Suzrat Dastar Sira. Now it is also part of the hadiths that a Muslim should tie a turban, but he should leave his last palla open. So Guruji is making reference to that. कि हदीत ने लिखा कि तू साबत सूरत हो ते दस्तार सिरा, आपके सिर दे सिर दस्तार सजा. Some of the Sikhs will use this and say we must have turban. No, ਸਾਨੂੰ ਤਾਂ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕਕਾਰਾਂ ਵਿੱਚ ਬਖਸ਼ੀ ਸੀ. So this is not a testimony for that. ਇਹ ਮੁਸਲਮਾਨ ਨੂੰ ਗੁਰੂ ਸਾਹਿਬ ਦੱਸ ਰਹੇ ਆ. Of course ਇਹ ਜੋ ਗੁਰੂ ਸਾਹਿਬ ਮੁਸਲਮਾਨ ਨੂੰ ਦੱਸ ਰਹੇ ਨਾ, ਸਾਡੇ ਤੇ ਵੀ ਢੁੱਕਦਾ, ਬਿਕਾਜ਼ ਗੁਰੂ ਸਾਹਿਬ ਨੇ ਨਾ ਨਾਮ ਤੋਂ ਲੈ ਕੇ ਨਾ ਇਹ ਚੰਗੇ ਸੁੱਚੇ ਸੱਚੇ ਫਕੀਰ ਮੁਸਲਮਾਨ ਸੰਤ ਦਾ ਨਕਸ਼ਾ ਖਿੱਚਿਆ ਵਾ ਕੀ ਉਹਦੀ ਕਰਨੀ ਹੋਣੀ ਚਾਹੀਦੀ ਆ. ਐਂਡ ਇਨ ਦ ਨੈਕਸਟ ਪਤਾ ਗੁਰੂ ਜੀ ਸੇਸ, ਮੁਸਲਮਾਨ ਮੋਮ ਦਿਲ ਹੋਵੇ. ਮੋਮ ਇਜ਼ ਵੈਕਸ. ਇੰਨਾ ਉਹਦਾ ਹਿਰਦਾ ਨਰਮ ਹੋਵੇ ਨਾ, ਕਿਸੇ ਦੀ ਤਕਲੀਫ ਵੇਖ ਕੇ ਨਾ ਉਹ ਪਿਘਲ ਜਾਵੇ. Musliman mom dil hove. He should melt like wax when he sees anyone else in distress. Antar ki mal dil te dhove, te andar di mel na andro ਧੋ ਦੇਵੇ, ਸਾਫ਼ ਕਰੇ. ਦੁਨੀਆ ਰੰਗ ਨਾ ਆਵੇ ਨੇੜੇ, ਦੁਨਿਆਵੀ ਖਿੱਚ ਤੋਂ ਨਾ ਨੇੜੇ ਨਾ ਜਾਵੇ.
जो कुसुम पाट क्यों पाक हरा. And he should, these are worldly things which are held to be very precious and valuable. Kusum, flowers, बड़े सूक्ष्म बड़े प्यारे होंदे आ. पाट, पाट is रेशम, silk. घ्यो, घी, इधर रड़ के मिलता वा, something which is very precious. घ्यो पाक, पाक हरा. The word hara is actually short form of the word hiran, mrig, deer. See, a deer does not harm anyone. It lives in the jungle and it lives by itself. It doesn't harm anyone. So, Guru Sahib कहते दुनिया रंग ना आवे नेड़े जो कुसुम पाट क्यों पाक हरा. Live like this very precious things of the world. जाको मेर मेर मेरवाना सोई मर्द मर्द मर्दाना सोई सेक मसाक हाजी सो बंदा जिस नजर नरा. जाको मेर मेर मेहरवाना जे ते पूरी मेहर होवे ना ਉਹ ਵੀ ਮਰਦ ਵਾ ਮਰਦ ਮਰਦਾਨਾ ਉਹ ਵੀ ਸ਼ੂਰਮਾ ਉਹ ਵੀ ਬਹਾਦਰ ਵਾ ਜਿਸ ਤੇ ਮਿਹਰ ਹੋਵੇ. Anyone who receives the grace of the Lord is truly a primal man among others. ਸੋਈ ਸੇਖ ਮਸਾਇਕ ਹਾਜੀ ਅਸਲ ਦੇ ਵਿੱਚ ਉਹ ਵੀ ਵੱਡਾ ਉੱਚੀ ਅਵਸਥਾ ਵਾਲਾ ਸ਼ੇਖ ਮਸਾਇਕ ਹਾਜੀ ਆ. ਸੋ ਬੰਦਾ ਜਿਸ ਨਜ਼ਰ ਨਾ ਰਾ ਉਹ ਉੱਪਰ ਖੁਦਾ ਦੀ ਜਿਹਦੀ ਨਜ਼ਰ ਹੋਵੇ ਨਾ ਉਹ ਵੀ ਬੰਦਾ ਵਾ. ਕੁਦਰਤ ਕਾਦਰ ਕਰਨ ਕਰੀਮਾ ਨਾ ਕੁਦਰਤ ਉਹਦੀ ਕੁਦਰਤ ਵਾ. ਕਾਦਰ ਇਸ ਜਿਹੜਾ ਬਣਾਉਣ ਵਾਲਾ ਵਾ ਕੁਦਰਤ ਨੂੰ. ਕਰਨ ਕਰੀਮਾ ਉਹਨੇ ਕਿਰਪਾ ਕਰ ਦਿੱਤੀ ਆ ਆਪਦੀ ਕੁਦਰਤ ਬਣਾ ਕੇ. ਸਿਫਤ ਮੁਹੱਬਤ ਅਥਾ ਰਹੀਮਾ ਅਤੇ ਸਿਫਤੀ ਕਰਨੀ ਵਾਹਿਗੁਰੂ ਦੀ ਮੁਹੱਬਤ ਕਰਨੀ ਹਰ ਇੱਕ ਨਾਲ. ਅਥਾ ਰਹੀਮਾ ਬਹੁਤ ਹੀ ਮਿਹਰ ਹੋਵੇ ਸਾਰਿਆਂ 'ਤੇ. ਉਹ ਵਾਹਿਗੁਰੂ ਦੀ ਮਿਹਰ ਸਾਰਿਆਂ 'ਤੇ ਹੋਵੇ. ਸਾਰਿਆਂ 'ਤੇ ਹੁੰਦੀ ਆ ਜੋ ਕੁਦਰਤ ਕਾਦਰ ਵਾ. ਕਰਨ ਕਰੀਮਾ ਸਿਫਤ ਮੁਹੱਬਤ ਅਥਾ ਰਹੀਮਾ ਹੱਕ ਹੁਕਮ ਸੱਚ ਖੁਦਾਇਆ. ਅਤੇ ਉਹਦਾ ਹੁਕਮ ਨਾ ਜਿਹੜਾ ਹੱਕ ਵਾ ਜਿਹੜਾ ਸੱਚਾ ਪਵਿੱਤਰ ਵਾਹਿਗੁਰੂ ਆ ਜਿਹੜਾ ਸੱਚਾ ਜਿਹੜਾ ਖੁਦਾ ਵਾ ਬੁੱਝ ਸਮਝ ਨਾਨਕ ਬੰਦ ਖਲਾਸ ਤਰ੍ਹਾਂ. ਇੱਦਾਂ ਜਦੋਂ ਉਹਦੀ ਹੁਕਮ ਬੁੱਝੇਗਾ ਨਾ ਤੇਰੀ ਬੰਦ ਖਲਾਸੀ ਹੋ ਸਕਦੀ ਆ. ਬੰਦ ਖਲਾਸ ਤਰ੍ਹਾਂ ਤੇ ਤੂੰ ਤਰ ਸਕਦਾ ਵਾ. ਵਾਓ. It is very tough to do Viakhia on a shabd like this, which has got so many Muslim words, and because it's a totally different religion. But can you imagine the avastha of the Satguru who wrote this effortlessly? As Turki Bani, he has captured the entire scheme of Islam in one solha as to how a saintly Muslim should be. Fantastic. Bani is so supreme, so fantastic. Coming to the next solha, Maru Mela Panma. Par Brahm Sab Uch Biraje. So Guruji talks about Vaheguru ਦਾ ਜਿਹੜਾ lofty nature ਵਾ ਜਿਹੜਾ ਉੱਚਾ ਸੁੱਚਾ ਉਹਦੀ ਜਿਹੜੀ ਕਰਨੀ ਆ ਅਤੇ ਜਿਹੜਾ ਸਭ ਤੋਂ ਪਵਿੱਤਰ ਵਾਹਿਗੁਰੂ ਆ ਉਸ ਬਾਰੇ ਗੁਰੂ ਸਾਹਿਬ ਬਿਆਨ ਕਰਦੇ ਆ. ਪਾਰ ਬ੍ਰਹਮ ਸਭ ਊਜ ਬਿਰਾਜੇ. ਸਭ ਤੋਂ ਵੱਡੇ ਥਾਂ 'ਤੇ ਉੱਚੇ ਥਾਂ 'ਤੇ ਉਹ ਵਾਹਿਗੁਰੂ ਵਸਦਾ ਵਾ ਸੱਚਖੰਡ ਦੇ ਵਿੱਚ. ਆਪੇ ਥਾਪ ਉਥਾਪੇ ਸਾਜੇ. ਆਪੇ ਬਣਾਉਂਦਾ ਵਾ ਆਪੇ ਉਹ ਫਿਰ ਨਾਸ ਕਰਦਾ ਵਾ ਆਪ ਹੀ ਸਜਾਉਂਦਾ ਵਾ. ਪ੍ਰਭ ਕੀ ਸ਼ਰਨ ਗਹਿਤ ਸੁਖ ਪਾਈਏ ਕਿਛ ਭਉ ਨ ਵਿਆਪੈ ਬਾਲ ਕਾ. ਉਹਦੀ ਸ਼ਰਨ ਦੇ ਵਿੱਚ ਨਾ ਗਹਿਤ ਵਿੱਚ ਪਕੜ ਕੇ ਉਹਦੀ ਸ਼ਰਨ ਪਕੜ ਕੇ ਨਾ ਸੁੱਖ ਮਿਲਦਾ ਵਾ. ਅਤੇ ਕਿਛ ਭਉ ਨ ਵਿਆਪੈ ਬਾਲ ਕਾ. The word ਬਾਲ, ਬਾਲ normally we refer to a child. Here refers to Bali. Bali refers to Maya. So the fear of Maya is correct. Translation is correct. ਪ੍ਰਭ ਕੀ ਸ਼ਰਨ ਗਹਿਤ ਸੁਖ ਪਾਈਏ ਕਿਛ ਭਉ ਨ ਵਿਆਪੈ ਬਾਲ ਕਾ. ਬਾਲਾ ਜਿਹੜੀ ਬਾਲਾ ਨਾ ਜਿਹੜੀ ਮਾਇਆ ਨਾ ਉਹਦਾ ਕੋਈ ਡਰ ਨਹੀਂ ਰਹਿੰਦਾ ਵਾਹਿਗੁਰੂ ਦੀ ਸ਼ਰਨ ਦੇ ਵਿੱਚ. ਗਰਭ ਅਗਨ ਮੇਂ ਜਿਨੇ ਉਬਾਰਿਆ ਰਕਤ ਕਰਮ ਮੇਂ ਨਹੀਂ ਸੰਗਾਰਿਆ ਆਪਣਾ ਸਿਮਰਨ ਤੇ ਪਿਤ ਪਾ ਲਿਆ ਉਹ ਸਗਲ ਕਟਾ ਕਾ ਮਾਲ ਕਾ. ਗਰਭ ਅਗਨ ਮੇਂ is the mother's womb
in the fire of the mother's womb, because when the child is developing in the mother's womb, he is next to all the other organs which have lots of poisons in them. You have the liver there, you have the kidneys there, you have the urinary system there, and the stomach area there. It's ਉਹਨੂੰ ਗਰਭ ਅਗਨ ਕਹਿੰਦੇ ਆ। ਗਰਭ ਅਗਨ ਮੇਂ ਜਿਹਨੇ ਉਭਾਰਿਆ, ਤੈਨੂੰ ਬਚਾਇਆ ਉੱਥੇ। ਰਕਤ ਕਿਰਮ ਮੇਂ ਨਹੀਂ ਸੰਘਾਰਿਆ। ਵਾਹ। Now before union takes place between sperm and egg, the egg itself in the mother's womb, the ovum, before the zygote stage itself, he preserved you as an ovum. Even that he preserved. Ragat kiram mein nahi sangarya, naas nahi kita tenu. You are helpless and tiny. Kiram means helpless and tiny. Yet he preserved you. And he led on towards union. And from the union there was a small tiny fetus formed which grew over the months, and he brought you into the physical world. Apna Simran de pit palya. And when the child was inside the womb, he himself blessed the child with Simran. Apna Simran de pit palya. So Simran karta ho bacha. O sakar kata ka mal ka. सारे श्रीराम का ठाकुर हुआ। चरण कमल सरन आई आया, साध संग है हर जस गाया। हे वाहिगुरु मैं तेरी चरण कमल दे आया वा, बाणी का आसरा लिया वा। साध संग है हर जस गाया, जन्म मरण सब दुख निवारे। तेरी शरण दे विच मेरे सारे दुख जन्म मरण ते तू दूर कीते आ। जप हर हर पौ नहीं काल का। हरी हरी जप दे, वाहिगुरु वाहिगुरु जप दे ना, मैनू मौत का डर हुण है नहीं। समर्थ अकथ अगोचर देवा, सर्व शक्तिमान वाहिगुरु। अकथ हुआ, बयान तो रहत हुआ। अगोचर हुआ, so ज्ञान इंद्रिया तो बाहर हुआ, who is beyond our fathom. And deva means actually divine manifestation. जी जन सब ता की सेवा, all serve him under the four forms of creation. बहुत प्रकारी पाल का, कई तरीके नाल पालना करता। जिसे प्राप्त होए नहीं दाना, ਉਹਨੂੰ खजाना मिलता। किनू? राम नाम रस अंतर माना। ਜਿਹਨੂੰ राम नाम ਦਾ रस अंदर मिल जाए, स्वाद मिल जाए, प्रीत पै जाए नाम ਦੇ ਨਾਲ ਨਾ, ਉਹਨੂੰ नाम ਦਾ खजाना मिलता। कर गए लीने अंधकूप ते वेले कई साल का। ठीक कर के मैनू हथ दे, मेरे हथ फड़ के मैनू अंधकूप ते अन्ने टोए विचों, अज्ञानता दे टोए चों कढ दे मैनू। वेले कई साल का। वेले कोई संत हुआ जिन्हां ते मेहर हुंदी आ। आद अंत मत प्रभ सोई, आपे करता करे सो होई। परंपो मिटे साध संग ते, दर्द न कोई काल का। आद अंत, right from the beginning to the end, मद and in between, वो आप ही आ। आपे करता करे सो होई, वो आप ही करदा वा, कराउंदा वा। परंपो मिटे साध संग ते, साध संग करते करते ना सारे भरम भुलेखे डर मिट जाते आ। दर्द ना कोई घाल का, कोई दलिदरी, कोई दुख गरीबी नहीं रह जाती। देखो इन्ना खजाना ਉਹਦਾ नाम ਦਾ ਹੁੰਦਾ ना, सारे तो धनवंत कर दिंदा। उत्तम बाणी गाओ गोपाला, साध संगति मंगो रवाला। बासन मेद नी बासन हुई है, कलमल सगले जाल का। उत्तम बाणी, उच्ची सुच्ची बाणी वाहिगुरु दी गाओ। गोपाल दी ਜਿਹੜੀ ਬਾਣੀ ਆ, ਸਾਧ ਸੰਗਤ ਕੀ ਮੰਗੋ ਰਵਾਲਾ, ਤੇ ਚਰਨ ਧੂੜੀ ਸਾਧ ਸੰਗਤ ਦੀ ਮੰਗੋ। Ask to be blessed with ਸਾਧ ਸੰਗਤ, because he decides whether you come to ਸਾਧ ਸੰਗਤ or not. ਆਪੇ ਸੰਗਤ ਸਦ ਵਿਹਾਲੇ, ਆਪੇ ਵਿਦਾ ਕਰਾਵੇ। ਸਾਧ ਸੰਗਤ ਕੀ ਮੰਗੋ ਰਵਾਲਾ। ਬਾਸਨ ਮੇਦ ਨੀ ਬਾਸਨ ਹੋਈ ਹੈ। ਬਾਸ਼ਨਾ, ਖਾਹਿਸ਼ਾਂ, desires, remove all your desires for worldliness, be free from desires। कलमल सगले जाल का, से सारे तेरे पाप छड़ जाएंगे। संतां किए रीत निराली, पार ब्रह्म कर देखे नाली। सास सास आराधन हर, क्यों सिमत कीजे आल का। संतां दी रहनी बड़ी वखरी आ, बड़ी प्यारी आ। संतां नूं ना वाहिगुरू हाजर नाजर दिसदा। पार ब्रह्म कर देखे नाली, ते ਉਹ ਸਾਸ ਆਰਾਧਨ ਹਰ ਹਰ,
with every breath they remember the Lord. ਕਿਉਂ ਸਿਮਰਤ ਕੀਜੇ ਹਾਲ ਕਾ। ਜਦੋਂ ਇੰਨੀ ਉਹਨਾਂ 'ਤੇ ਕਿਰਪਾ ਹੁੰਦੀ ਆ, how can you be lazy in remembering him? ਕਿਉਂ ਤੂੰ ਆਲਸ ਕਰਦਾ, ਢਿੱਲ ਕਰਦਾ ਉਹਨੂੰ ਯਾਦ ਕਰਨ ਵਿੱਚ। ਜਦ ਦੇਖਾਂ ਤੇ ਅੰਤਰਜਾਮੀ, ਨਿਮਕ ਨਾ ਵਿਸਰੋ ਪ੍ਰਭ ਮੇਰੇ ਸੁਆਮੀ, ਸਿਮਰ ਸਿਮਰ ਜੀਵੇ ਤੇਰੇ ਦਾਸਾ, ਬੰਜਰ ਪੂਰਨ ਥਾਲ ਕਾ। ਜਦ ਦੇਖਾਂ ਤੇ ਅੰਤਰਜਾਮੀ, ਜਿੱਥੇ ਮੈਂ ਦੇਖਦਾ ਵਾਹਿਗੁਰੂ ਆਪ ਹੀ ਆ ਸਾਰੇ ਪਾਸੇ। ਨਿਮਕ ਨਾ ਵਿਸਰੋ ਪ੍ਰਭ ਮੇਰੇ ਸੁਆਮੀ, ਕਿਤੇ ਮੈਂ ਵਿਸਾਰ ਨਾ ਦੇਵਾਂ। ਸਿਮਰ ਸਿਮਰ ਜੀਵੇ ਤੇਰੇ ਦਾਸਾ, ਬੰਜਲ ਜੰਗਲਾਂ ਦੇ ਵਿੱਚ, ਪਾਣੀ ਦੇ ਵਿੱਚ, ਪੂਰਨ ਥਾਲ ਕਾ, ਧਰਤੀ ਦੇ ਵਿੱਚ ਵੀ ਤੂੰ ਹੀ ਆ। ਥਾਲ ਕਾ ਇਹ ਥਲ, ਖੁਸ਼ਕ ਜਗ੍ਹਾ ਦੇ ਵਿੱਚ। ਤੱਤੀ ਵਾਵਣਾ ਤਾਕੋ ਲਾਗੇ, ਸਿਮਰਤ ਨਾਮ ਅੰਦਿਨ ਜਾਗੇ, ਅਨੰਦ ਵਿਨੋਦ ਕਰੇ ਹਰ ਸਿਮਰਨ, ਤਿਸ ਮਾਇਆ ਸੰਗਨ ਧਾਲ ਕਾ। ਉਹਨੂੰ ਤੱਤੀ ਹਵਾ ਵੀ ਨਹੀਂ ਲੱਗ ਸਕਦੀ ਜਿਹੜਾ ਸਿਮਰਤ ਨਾਮ ਅੰਦਿਨ ਜਾਗੇ। ਰਾਮ ਨਾਮ ਦੇ ਸਿਮਰਨ ਦੇ ਵਿੱਚ ਰਾਤ ਦਿਨ ਜਾਗਦਾ ਰਹਿੰਦਾ, ਆਨੰਦ ਵਿਨੋਦ ਕਰੇ ਹਰ ਸਿਮਰਨ। ਖੇੜੇ ਦੇ ਵਿੱਚ ਖੁਸ਼ੀ ਦੇ ਨਾਲ ਉਹ ਸਿਮਰਨ ਕਰਦਾ। ਤਿਸ ਮਾਇਆ ਸੰਗ ਨ ਧਾਲ ਕਾ। ਮਾਇਆ ਦੇ ਨਾਲ ਉਹਦਾ ਕੋਈ ਤਲਕ, ਕੋਈ ਵਾਸਤਾ ਨਹੀਂ ਹੁੰਦਾ। ਰੋਗ ਸੋਗ ਦੁੱਖ ਤਿਸ ਨਾਹੀ, ਸਾਧ ਸੰਗ ਹਰ ਕੀਰਤਨ ਗਾਹੀ, ਆਪਣਾ ਨਾਮ ਦੇ ਪ੍ਰਪ੍ਰੀਤਮ ਸੁਣ ਬੇਨੰਤੀ ਖਾਲ ਕਾ। ਉਹਨੂੰ ਕੋਈ ਰੋਗ ਸੋਗ ਦੁੱਖ ਨਹੀਂ ਚਿੰਬੜ ਸਕਦਾ ਜਿਹੜਾ ਸਾਧ ਸੰਗ ਦੇ ਵਿੱਚ ਉਹਦਾ ਕੀਰਤਨ ਗਾਉਂਦਾ, ਉਹਦਾ ਜਸ ਗਾਉਂਦਾ ਅਤੇ ਇਹ ਬੇਨਤੀ ਕਰਦਾ, ਆਪਣਾ ਨਾਮ ਦੇ ਪ੍ਰਪ੍ਰੀਤਮ ਸੁਣ ਬੇਨੰਤੀ ਖਾਲ ਕਾ। ਖਾਲ ਕਾ, ਖਾਲ ਕਾ ਜਿਹੜਾ ਖਲਕਟ ਪੈਦਾ ਕਰਨ ਵਾਲਾ ਵਾਹਿਗੁਰੂ ਪ੍ਰਭੂ। ਨਾਮ ਰਤਨ ਤੇਰਾ ਹੈ ਪਿਆਰੇ, ਰੰਗ ਰਤੇ ਤੇਰੇ ਦਾਸ ਅਪਾਰੇ, ਤੇਰੇ ਰੰਗ ਰਤੇ ਤੂੰ ਜਿਹੇ ਵੇਲੇ ਕਈ ਪਾਲ ਕਾ। ਇਹ ਵਾਹਿਗੁਰੂ ਤੇਰਾ ਨਾਮ ਰਤਨ ਵਾ, ਬੜਾ ਕੀਮਤੀ ਗਹਿਣਾ ਵਾ। ਰੰਗ ਰਤੇ ਤੇਰੇ ਦਾਸ ਅਪਾਰੇ, ਪਿਆਰ ਦੇ ਵਿੱਚ ਭੇਜੀ ਜਾਂਦੇ ਆਏ ਪ੍ਰਭੂ, ਬੇਅੰਤ ਪ੍ਰਭੂ। ਤੇਰੇ ਰੰਗ ਰਤੇ ਤੂੰ ਜਿਹੇ, ਅਤੇ ਜਿਹੜੇ ਤੇਰੇ ਰੰਗ ਦੇ ਵਿੱਚ ਰੰਗੇ ਜਾਂਦੇ ਨਾ, ਤੇਰੇ ਵਰਗੇ ਬਣ ਜਾਂਦੇ। ਦਾਸ ਨਿਨ ਮੇਰੋ ਨਿਜ ਰੂਪ, ਹਰ ਕਾ ਸੇਵਕ ਸੋ ਹਰ ਜਿਆ। ਹਰ ਕਾ ਸੇਵਕ ਭੇਦ ਨ ਜਾਣੋ ਮਾਨਸ ਤੇ ਆ। ਸੋ ਹਰੀ ਦਾ ਸੇਵਕ ਹਰੀ ਵਰਗਾ ਬਣ ਜਾਂਦਾ। ਤੇਰੇ ਰੰਗ ਰਤੇ ਤੂੰ ਜਿਹੇ ਵੇਲੇ ਕਈ ਭਾਲ ਕਾ। ਵੇਲੇ ਕੋਈ ਲੱਭਦੇ ਐਸੋ ਜਿਹੇ, ਤਿਨ ਕੀ ਧੂੜ ਮੰਗੇ ਮਨ ਮੇਰਾ। ਮੈਂ ਇਹੋ ਜਿਹੇ ਭਗਤਾਂ ਦੀ ਮੈਂ ਚਰਨ ਧੂੜੀ ਮੰਗਦਾ, ਜਿਨ ਵਿਸਰੇ ਨਾ ਹੀ ਕਾਹੂ ਬੇਰਾ। ਕਿਸੇ ਸਮੇਂ 'ਤੇ ਉਹਨੂੰ ਵਿਸਾਰਦੇ ਨਹੀਂ। ਤਿਨ ਕੇ ਸੰਗ ਪਰਮ ਪਦ ਪਾਈ, ਸਦਾ ਸੰਗੀ ਹਰ ਨਾਲ ਕਾ। ਸਦਾ ਹੀ ਸੰਗਤ, ਸਦਾ ਹੀ ਅੰਗ ਸੰਗ ਹੁੰਦੇ ਆ ਵਾਹਿਗੁਰੂ ਦੇ। ਸਾਜਨ ਮੀਤ ਪਿਆਰਾ ਸੋਈ, ਏਕ ਦਿੜਾਏ ਦੁਰਮਤ ਖੋਈ, ਕਾਮ ਕ੍ਰੋਧ ਹੰਕਾਰ ਤੇ ਜਾਏ, ਤੇ ਜਨ ਕੋ ਉਪਦੇਸ਼ ਨਿਰਮਾਲ ਕਾ। ਉਹ ਵੀ ਸਾਜਨ ਮੀਤ ਮਿੱਤਰ ਪਿਆਰਾ ਵਾ, ਜਿਹੜਾ ਮੈਨੂੰ ਇੱਕ ਨਾਮ ਦੀ ਗੱਲ ਮੇਰੇ ਵਿੱਚ ਪੱਕੀ ਕਰੇ। ਏਕ ਦਿੜਾਏ ਅਤੇ ਦੁਰਮਤ ਖੋਈ, ਮੇਰੀ ਭੈੜੀ ਮੱਤ ਕੱਢ ਦੇਵੇ, ਉਹ ਹੀ ਮੇਰਾ ਸੱਜਣ ਮਿੱਤਰ ਵਾ। ਕਾਮ ਕ੍ਰੋਧ ਅਹੰਕਾਰ ਤਜਾਏ, ਅਤੇ ਕਾਮ ਕ੍ਰੋਧ ਅਹੰਕਾਰ 'ਚੋਂ ਅੰਦਰ ਕੱਢ ਦੇਵੇ। ਜਿਸ ਜਨ ਕੋ ਉਪਦੇਸ਼ ਨਿਰਮਾਲ ਕਾ। ਉਹਦਾ ਪਵਿੱਤਰ ਉਪਦੇਸ਼ ਸਿੱਖਿਆ ਪਵਿੱਤਰ ਮਿਲਦੀ ਐਸੇ ਸੱਜਣ ਮਿੱਤਰ ਕੋਲੋਂ। ਗੁਰੂ ਦੀ ਗੱਲ ਹੋ ਰਹੀ ਆ, ਉਹ ਹੀ ਸੱਜਣ ਮਿੱਤਰ ਅਸਲ ਵਾ। ਤੁਧ ਬਿਨ ਨਾਹੀ ਕੋਈ ਮੇਰਾ, ਗੁਰ ਪਕੜਾਏ ਪ੍ਰਭ ਕੇ ਪੈਰਾ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਖੰਡਿਆ ਪਰਮ ਨਾਲ ਕਾ। ਤੁਧ ਬਿਨ ਨਾਹੀ ਕੋਈ ਮੇਰਾ। ਵਾਹਿਗੁਰੂ, ਆਈ ਹੈਵ ਨੋ ਵਨ ਬਿਸਾਈਡਸ ਯੂ। ਗੁਰ ਪਕੜਾਏ ਪ੍ਰਭ ਕੇ ਪੈਰਾ। ਗੁਰੂ ਨੇ ਮੈਨੂੰ ਪ੍ਰਭੂ ਦੇ ਪੈਰ, ਪ੍ਰਭੂ ਦੇ ਚਰਨ, ਪ੍ਰਭੂ ਦੀ ਬਾਣੀ ਦੇ ਨਾਲ ਜੋੜਿਆ। ਹਉ ਬਲਿਹਾਰੀ ਸਤਿਗੁਰ ਪੂਰੇ, ਅਤੇ ਸਤਿਗੁਰ 'ਤੇ ਮੈਂ ਬਲਿਹਾਰ ਜਾਣਾ। ਜਿਨ ਖੰਡਿਆ, ਨਾਸ਼ ਕੀਤਾ, ਪਰਮ ਅਨਾਲ ਕਾ। ਜਿਹੜਾ ਮੈਨੂੰ ਮੇਰਾ ਭਰਮ ਸੀਗਾ ਕਿ ਮੈਂ ਕਿਤੇ ਮਰਨ ਵਾਲਾ ਨਹੀਂ ਗਾ। He has removed that illusion of immortality in me. Translation says illusion of immorality, no, immortality. ਮੈਨੂੰ ਚੰਬੜਿਆ ਫਿਰਦਾ ਸੀਗਾ ਕਿ ਮੈਂ ਕਿਤੇ ਮਰਨਾ ਨਹੀਂ ਗਾ। ਉਹਨੇ ਮੇਰਾ ਸਾਰਾ ਭਰਮ ਕੱਢ ਦਿੱਤਾ ਪ੍ਰਭੂ ਦੇ ਬਾਣੀ ਨੇ। ਸਾਸ ਸਾਸ ਪ੍ਰਭ ਬਿਸਰੇ ਨਾਹੀਂ। ਵਾਹਿਗੁਰੂ, may I ever never forget you with every breath. ਆਠ ਪੈਰ ਹਰ ਹਰ ਕੋ ਧਿਆਈ, may I remember you 24 hours. ਨਾਨ ਸੰਤ ਤੇਰੇ ਰੰਗਰਾਤੇ, ਤੇਰੇ ਪਿਆਰ ਵਿੱਚ ਰੰਗੇ ਜਾਂਦੇ ਆ ਤੇਰੇ ਸੰਤ। ਤੂੰ ਸਮਰਥ ਵਡਾਲ ਕਾ। ਤੂੰ ਸਮਰਥ ਅਤੇ ਸਭ ਤੋਂ ਵੱਡਾ ਵਾ। We now come to the final Solha. See, we started the Solhe from Ang 1020. We are now at Ang 1086. And it's been a fascinating journey. The Solhe are full of
Naam. Of course, everybody is full of Naam, but they speak about God and His vastness and His majesty and His lofty nature. And in this Solha is in a form of a summary of all the Solhe which we have read so far. So you find the Satguru, this Solha talks about God's nature, Naam talks about Satguru and how man can merge into God with his grace. So Maru Mela Panjma Ek Onkar Sukh Prasad, a summary is Solhe de vich. Chan Kamal Hirday Nitari, Gurpura Khinki Namaskari, Tanman Artari sab आ गए जग में नाम सुहावना. चन कमल हृदय नितारी, मैं नित हरि दे चरण कमल बाणी ना मैं आपदे हृदय में वसाई हाँ. ते गुरपूरा खिन खिन नमस्कारी, ते जो चरण कमल हृदय च वस जान ना ਉਹਦੀ ਜੋਤ ਪ੍ਰਗਟ ਹੋ ਜਾਂਦੀ ਆ. ਚਨ ਕਮਲ ਰਿਦ ਅੰਤਰ ਧਾਰੇ, ਅੰਗ 375. ਚਨ ਕਮਲ ਰਿਦ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ. So Chan Kamal Hirday Nitari, I enshrine the Lord's name within my heart. Gurpura Khinki Namaskari. And I bow constantly in reverence and humility to my Sadguru. I surrender to him my tan man arp tari sab आ गए. जग में नाम सुहावना. ਤੇ ਜਗ ਦੇ ਵਿੱਚ ਉਹਦਾ ਨਾਮ ਸਭ ਤੋਂ ਸੋਹਣਾ ਵਾ. ਸੋ ਠਾਕੁਰ ਕਿਉ ਮਨੋ ਵਿਸਾਰੇ. How can I ever forsake the Lord from my mind? ਜੋ ਪਿੰਡ ਦੇ ਸਾਜ ਸਵਾਰੇ. He is the one who has decorated my body and my soul with his graces. ਸਾਸ ਗ੍ਰਾਸ ਸੰਭਾਲੇ ਕਰਤਾ ਕੀਤਾ ਆਪਣਾ ਪਾਵਨਾ. ਇਨਸਾਨ ਨੂੰ ਨਾ ਸਾਸ ਗ੍ਰਾਸ, every morsel of food he takes, every breath he takes, you should remember him with love and gratitude. ਕੀਤਾ ਆਪਾ ਅਖੀਰ ਤੇ ਨਾ ਆਪਦੇ ਬੀਜੇ ਜਿਹੜੇ ਬੀਜ ਉਹ ਖਾਣੇ ਪੈਂਦੇ ਆ. ਕੀਤਾ ਆਪਣਾ ਪਾਵਨਾ. ਤੇ ਜੋ ਨਾਮ ਬੀਜੇਗਾ ਨਾ ਨਾਮ ਦਾ ਫਲ ਵੀ ਮਿਲੂਗਾ. ਜਾਤੇ ਬਿਰਥਾ ਕਹੂ ਨਾਹੀ ਆਠ ਪੈਰ ਹਰ ਰਖ ਮਨ ਮਾਹੀ ਸਾਧ ਸੰਗ ਭਜ ਅਚੁੱਤ ਸੁਆਮੀ ਦਰ ਕੈ ਸੋਭਾ ਪਾਵਨਾ. ਜਾਤੇ ਉਹਦੇ ਦਰ ਤੇ ਆਣ ਕੇ ਨਾ ਗੁਰੂ ਤੇ ਦਰ ਤੇ ਆਣ ਕੇ ਕੋਈ ਖਾਲੀ ਨਹੀਂ ਜਾਂਦਾ. ਯੂ ਵਿਲ ਡੈਫੀਨਿਟਲੀ ਬੀ ਬਲੈਸਡ ਇਨ ਸਮ ਫਾਰਮ ਔਰ ਅਦਰ. ਆਠ ਪੈਰ ਹਰ ਰਖ ਮਨ ਮਾਹੀ, ਸਦਾ ਵਾਸਤੇ ਉਹਨੂੰ ਰੱਖ ਮਨ ਦੇ ਵਿੱਚ. ਸਾਧ ਸੰਗ ਭਜ, ਭਜਨ ਬੰਦਗੀ ਕਰ. ਕਿਹਦੀ? ਜਿਹੜਾ ਅਚੁੱਤ, ਜਿਹੜਾ ਅਬਿਨਾਸੀ ਆ ਸੁਆਮੀ. ਦਰਗਾਹ ਸੋਭਾ ਪਾਵਨਾ, ਦਰਗਾਹ ਦੇ ਵਿੱਚ ਤੈਨੂੰ ਆਦਰ ਮਿਲੇਗਾ. ਚਾਰ ਪਦਾਰਥ ਦਸਾਂ ਸਿੱਧ, ਤੈਨੂੰ ਚਾਰ ਪਦਾਰਥ ਮਿਲਣਗੇ. ਅਤੇ ਜਿਹੜੇ ਧਰਮ ਅਰਥ ਕਾਮ ਮੋਖ ਵਾ ਅਤੇ 18 ਸਿੱਧੀਆਂ, all kinds of powers will come to you. ਨਾਮ ਨਿਦਾਨ ਸਹਿਜ ਸੁਖ ਨੌਨਿਧ. ਤੈਨੂੰ ਨਾਮ ਨਿਦਾਨ ਵੀ ਮਿਲੂਗਾ, ਸੁੱਖ ਵੀ ਮਿਲੂਗਾ, ਸਹਿਜ ਵੀ ਮਿਲੇਗਾ. ਸਾਰੇ ਖਜ਼ਾਨੇ ਮਿਲਣਗੇ. ਸਰਬ ਕਲਿਆਣ ਜੇ ਮਨ ਮੇ ਚਾਹੇ ਮਿਲ ਸਾਧੂ ਸੁਆਮੀ ਰਾਮ ਨਾ. ਸਾਰੇ ਸੁੱਖ ਜੇ ਤੂੰ ਚਾਹੁੰਦਾ ਨਾ ਸਾਧੂ ਨੂੰ ਮਿਲ ਕੇ, ਬਾਣੀ ਨੂੰ ਮਿਲ ਕੇ, ਨਾਮ ਜਪ ਕੇ ਉਹ ਸੁਆਮੀ ਨੂੰ ਰਾਮ ਨਾਲ ਸਿਮਰਨ ਕਰ. ਉਹਦਾ ਸਾ ਸਿਮਤ ਬੇਦ ਵਖਾਣੀ ਜਨਮ ਪਦਾਸ ਜੀਤ ਪ੍ਰਾਣੀ ਕਾਮ ਕ੍ਰੋਧ ਨਿੰਦਾ ਪਰ ਹਰੀ ਰਸਨਾ ਨਾਨਕ ਗਾਵਨ. ਅਤੇ ਸ਼ਾਸਤਰ ਸਿਮਤ ਬੇਦ ਵਖਾਣੀ ਮੀਨਸ ਇਹ ਗੱਲ ਕਹਿੰਦੇ ਆ ਕਿ ਜਨਮ ਪਦਾਰਥ ਜੀਤ ਪ੍ਰਾਣੀ, ਇਹ ਜਿਹੜੀ ਤੈਨੂੰ ਜਨਮ ਮਿਲਿਆ ਨਾ ਇਹਦਾ ਤੂੰ ਫਲ ਲੈ. ਕਿ ਇਨਸਾਨ ਆਪਦੇ ਜਨਮ ਦੀ ਬਾਜੀ ਹਾਰ ਕੇ ਨਾ ਜਾਈ. ਇਹ ਜਨਮ ਪਦਾਰਥ ਜੀਤ ਪ੍ਰਾਣੀ ਅਤੇ ਕਿਵੇਂ ਜਿੱਤ ਸਕਦਾ? ਕਾਮ ਕ੍ਰੋਧ ਨਿੰਦਾ ਪਰ ਹਰੀਐ ਹਰਸਨਾ ਨਾਨਕ ਗਾਵਨਾ. ਵਿਕਾਰ ਕੱਢ ਦੇ ਅੰਦਰੋਂ ਅਤੇ ਉਹਦਾ ਜਸ ਗਾ ਉਹਦੀ ਰਸਨਾ ਨਾਲ. ਜੀ ਰੂਪ ਨੇ ਰਖੇ ਕੁਲ ਨਹੀਂ ਜਾਤੀ ਪੂਰਨ ਪੂਰਿਆ ਦਿਨ ਰਾਤੀ ਜੋ ਜੋ ਜਪੈ ਸੋਈ ਵਡ ਭਾਗੀ ਬੋੜਨ ਜੋ ਨਹੀਂ ਪਾਵਨਾ. ਕੋਈ ਰੂਪ ਰੇਖਾ ਹੈ ਨਹੀਂ ਉਹਦੀ. ਹੀ ਇਜ਼ ਫਾਰਮਲੈਸ. ਕੁਲ ਨਹੀਂ ਜਾਤੀ, ਕੋਈ ਕੁੱਲ ਜਾਤ ਹੈ ਨਹੀਂ ਉਹਦੀ. ਪਰ ਸਾਰੇ ਪਾਸੇ ਉਹ ਵੀ ਵਿਆਪਕ ਵਾ. ਪੂਰਨ ਪੂਰਿਆ ਦਿਨ ਰਾਤੀ ਜੋ ਜੋ ਹਰ ਸਮੇਂ ਜੋ ਜੋ ਜਪੈ ਸੋਈ ਵਡ ਭਾਗੀ. ਅਤੇ ਜਿਹੜਾ ਵੀ ਉਹਦਾ ਨਾਮ ਜਪਦਾ ਨਾ ਇੱਕ ਵਾਰੀ ਵੀ ਵੱਡੇ ਭਾਗਾਂ ਵਾਲਾ ਵਾ. ਬੋੜ ਨਾ ਜੋ ਨਹੀਂ ਪਾਵਨਾ. ਮੁੜ ਕੇ ਫਿਰ ਜੁਨਾ ਵਿੱਚ ਨਹੀਂ ਪਈਦਾ ਉਹਦਾ ਨਾਮ ਜਪ ਜਪ ਕੇ. ਜਿਸਨੂੰ ਵਿਸੈ ਪੁਰਖ ਵਿਦਾਤਾ ਜਲਤਾ ਫਿਰੈ ਰਹੇ ਨਿਤਾਤਾ. ਅਕਿਰਤ ਕਿਨੈ ਕੋ ਰੱਖੇ ਨਾ ਕੋਈ ਨਰਕ ਘੋਰ ਮੇ ਪਾ. ਬਟ ਦੋਜ਼ ਹੂ ਆਰ ਅਨਫੋਰਚੂਨੇਟ ਆਪਦੇ ਵਾਹਿਗੁਰੂ ਨੂੰ ਮਾਲਕ ਨੂੰ ਭੁਲਾ ਦਿੰਦੇ ਨਾ, ਉਹ ਜਲਤਾ ਫਿਰੇ ਸੜਦਾ ਫਿਰਦਾ ਇਸ ਦੁਨੀਆ ਦੇ ਵਿੱਚ. ਰਹਿ ਨਿਤਾਤਾ, ਹਰ ਰੋਜ਼ ਉਹਨੂੰ ਸੇਕ ਲੱਗਦਾ ਦੁਨੀਆ ਦਾ. ਅਤੇ ਅਕਿਰਤ ਕਣਾ ਜਿਹੜਾ ਨਾ ਸ਼ੁਕਰਾ ਹੋਵੇ,
Those who do not remember God in gratitude. See, we very often we forget this. ਜਦੋਂ ਵੀ ਲੰਗਰ ਛਕਣਾ, ਪਾਣੀ ਪੀਣਾ, ਜੋ ਵੀ ਕਰਨਾ ਨਾ, ਡਰਾਈਵਿੰਗ ਯੋਰ ਕਾਰ, ਬੀ ਗ੍ਰੇਟਫੁਲ ਕਿ ਸ਼ੁਕਰ ਆ ਗੁਰੂ ਜੀ, ਮੈਨੂੰ ਮਾਲਕ ਨੇ ਮੈਨੂੰ ਗੱਡੀ ਦਿੱਤੀ ਆ, ਮੈਨੂੰ ਮੋਟਰਸਾਈਕਲ ਦਿੱਤਾ ਜਾਣ ਵਾਸਤੇ, ਮੈਨੂੰ ਘਰ ਦਿੱਤਾ ਰਹਿਣ ਵਾਸਤੇ, ਉਹਦੇ ਸ਼ੁਕਰਾਨੇ ਵਿੱਚ ਵਸ। ਅਕਿਰਤ ਕਹਿਣਾ ਕੋ ਰੱਖੇ ਨਾ ਕੋਈ, ਹੀ ਡਸ ਨਾਟ ਪ੍ਰੀਜ਼ਰਵ ਦ ਅਨਗ੍ਰੇਟਫੁਲ ਵਨਸ। ਨਰਕ ਘੋਰ ਮੇ ਪਾਵਨਾ, ਆਪ ਭਿਆਨਕ ਨਰਕ ਦੇ ਵਿੱਚ ਬੰਦਾ ਡਿੱਗ ਜਾਂਦਾ। ਜਿਉ ਪ੍ਰਾਣ ਤਨ ਤਨ ਜਿਨ ਸਾਜਿਆ, ਮਾਦ ਗਰਮ ਮੇ ਰਾਖ ਨਿਵਾਜਿਆ। ਜਿਹਨੇ ਜੀਓ ਤੇ ਪ੍ਰਾਣ, is given you a jeev, a soul, and is given you the power to breathe, is given you a body, tan, is given you wealth to use in the world. ਜਿਹਨੇ ਬਣਾਇਆ, ਮਾਦ ਗਰਮ ਮੇ ਰਾਖ ਨਿਵਾਜਿਆ, he preserved you in the mother's womb, ਤਿਸੋ ਪ੍ਰੀਤ ਛਾੜ ਰਾਤਾ। ਤੇ ਐਸੇ ਵੱਡੇ ਮਾਲਕ ਤੋਂ ਉਹਦੀ ਪ੍ਰੀਤ ਛੱਡ ਕੇ ਹੋਰਨਾਂ ਦੇ ਵਿੱਚ ਤੂੰ ਲੱਗਾ, ਕਾਹੂ ਸਿਰੇ ਨਾ ਲਾਉਣਾ। ਕਿਸੇ ਪਾਸੇ ਵੀ ਤੇਰਾ ਕੰਮ ਕਿਤੇ ਸਿਰੇ ਨਹੀਂ ਚੜ੍ਹ ਸਕਦਾ। ਤਾਰੰਗਰੋ ਸੁਆਮੀ ਮੇਰੇ, ਇਹ ਮਾਲਕ ਮੇਰੇ ਤੇ ਮਿਹਰ ਕਰ। ਘਟ ਘਟ ਵਸੈ ਸਭਨ ਕੇ ਨੇੜੇ, ਸਾਰੇ ਹਰੇਕ ਹਿਰਦੇ ਵਿੱਚ ਤੂੰ ਵਸਦਾ ਵਾਂ, ਸਾਰਿਆਂ ਦੇ ਨੇੜੇ ਆ ਤੂੰ, ਹਾਜ਼ਰ ਨਾਜ਼ਰ ਵਾਂ। ਹੱਥ ਮਾਰੇ ਕਛੁਏ ਨਾਹੀਂ, ਮੇਰੇ ਹੱਥ ਵਿੱਚ ਕੁਛ ਨਹੀਂ ਗਾ। ਜਿਸ ਜਨਾਵੇ ਜਿਸ ਜਨਾਏ ਤਿਸੇ ਜਨਾਵਣ, ਤੇ ਜਿਹਨੂੰ ਤੂੰ ਸੋਝੀ ਬਖਸ਼ਦਾ ਉਹਨੂੰ ਸੋਝੀ ਮਿਲਦੀ ਆ। ਡਿਸ enlightenment is in your hands. ਜਾ ਕੇ ਮਸਤਕ ਧੋ ਲਿਖ ਪਾਇਆ, ਤਿਸੀ ਪੁਰਖ ਨਾ ਵਿਆਪੇ ਮਾਇਆ। ਨਾਨਕ ਦਾਸ ਸਰਨਾਈ, ਦੁਸਰ ਲਵੇ ਨਾ ਲਾਵਣ। ਜਿਹਦੇ ਮੱਥੇ ਤੇ ਧੁਰੋਂ ਲੇਖ ਲਿਖਿਆ ਗਿਆ ਨਾ, ਕਿਰਪਾ ਲਿਖੀ ਜਾਵੇ, ਉਹਨੂੰ ਫਿਰ ਮਾਇਆ ਚਿੰਬੜਦੀ ਨਹੀਂ, ਮਾਇਆ ਦਾ ਅਸਰ ਨਹੀਂ ਹੁੰਦਾ ਉਹਦੇ 'ਤੇ। ਅਤੇ ਗੁਰੂ ਦੇ ਨਾਲ ਦਾਸ ਬਣ ਕੇ, ਨਾਨਕ ਦਾਸ ਸਰਨਾਈ, ਦੁਸਰ ਲਵੇ ਨਾ ਲਾਵਣਾ। ਕੋਈ ਦੂਸਰੇ ਵੱਲ ਝਾਕਣਾ ਵੀ ਨਹੀਂ, ਨਾ ਉਹਦੀ ਬਰਾਬਰੀ ਕਰਨੀ ਕਿਸੇ ਹੋਰ ਦੇ ਨਾਲ। ਆਗਿਆ ਦੁੱਖ ਸੁੱਖ ਸਭ ਕੀ ਨੇ, ਆਪਦੀ ਆਗਿਆ ਦੇ ਜੋ ਹੁਕਮ ਅਨੁਸਾਰ ਸਾਨੂੰ ਦੁੱਖ ਸੁੱਖ ਮਿਲਦੇ ਆ। ਅਤੇ ਦੁੱਖ ਸੁੱਖ ਤੋਂ ਨਿਕਲਣ ਵਾਸਤੇ ਅੰਮ੍ਰਿਤ ਨਾਮ ਜਪਣਾ ਚਾਹੀਦਾ। ਪਰ ਕੋਈ ਵਿਰਲਾ ਆ ਉਹਨੂੰ ਯਾਦ ਕਰਦਾ ਅੰਮ੍ਰਿਤ ਨਾਮ ਨਾਲ। ਅੰਮ੍ਰਿਤ ਨਾਮ ਬਿਰਲਾ ਹੀ ਚੀਜ਼ ਨੇ। ਅਤੇ ਨਾਮ ਦੀ ਤਾਂ ਕਿ ਕੀਮਤ ਕਹਿ ਨਾ ਜਾਈ, ਜਦ ਕਰ ਤੋ ਉਹੀ ਸਮਾਵਣਾ। Now Guru Ji talks about ਜਿਹੜੇ ਬਚ ਜਾਂਦੇ, ਜਿਹੜੇ ਭਗਤ ਵਾ, ਸੋਈ ਭਗਤ ਸੋਈ ਵੱਡਾ ਦਾਤਾ। ਉਹੀ ਭਗਤ ਵਾ, ਉਹੀ ਵੱਡਾ ਦਾਤਾ। ਸੋਈ ਪੂਰਨ ਪੁਰਖ ਵੀ ਦਾਤਾ, ਕਰਮਾਂ ਦਾ ਫਲ ਦੇਣ ਵਾਲਾ। ਬਾਲ ਸਹਾਈ ਸੋਈ ਤੇਰਾ, ਜੋ ਤੇਰੇ ਮਨ ਭਾਵਨਾ। ਉਹ ਵਾਹਿਗੁਰੂ ਆ, ਬਾਲ ਸਹਾਈ। You will notice as you go and do Simran, when you are young, you are about to drown in a river one day, and you will bring it to your attention, I am the one who saved you. ਮੈਂ ਤੇਰਾ ਬਾਲ ਸਹਾਈ ਹਾਂ। ਬਾਲ ਸਹਾਈ ਸੋਈ ਤੇਰਾ, ਜੋ ਤੇਰਾ ਮਨ ਭਾਵਨਾ। ਜੋ ਤੈਨੂੰ ਭਾਉਂਦੀ ਗੱਲ ਨਾ, ਉਹੀ ਚੰਗੀ ਆ। ਮਿਰਤ ਦੁੱਖ ਸੁੱਖ ਲਿਖ ਪਾਏ, ਮੌਤ ਵੀ ਤੇਰੀ ਲਿਖੀ ਹੋਈ ਆ, ਦੁੱਖ ਸੁੱਖ ਵੀ ਤੇਰੇ ਲਿਖੇ ਹੋਇਆ। ਤਿਲ ਨਹੀਂ ਵਧੇ ਘਟੇ ਨਾ ਘਟਾਏ। ਕਿਸੇ ਦੀ ਮਿਹਨਤ ਨਾਲ ਇਹ ਨਹੀਂ ਘਟਦੇ ਨਾ ਵੱਧਦੇ। ਉਹ ਹੀ ਹੁੰਦਾ ਜੋ ਤੈਨੂੰ ਪਾਉਂਦਾ। ਸੋਈ ਹੋਏ ਜੇ ਕਰਤੇ ਭਾਵੈ, ਕਹਿ ਕੇ ਆਪ ਵੰਜਾਵਣਾ। ਉਹਦੀ ਰਜ਼ਾ ਦੇ ਵਿੱਚ ਉਹ ਹੀ ਹੁੰਦਾ ਜੋ ਉਹਨੂੰ ਚੰਗਾ ਲੱਗਦਾ। ਬੰਦਾ ਤਾਂ ਆਪ ਕਹਿੰਦਾ ਕਹਿੰਦਾ ਹੰਭ ਜਾਂਦਾ ਵਾ। ਇਟ ਹੈਪਨਸ ਅਕੋਰਡਿੰਗ ਟੂ ਹਿਸ ਵਿਲ ਓਨਲੀ। ਅੰਧਕੂਪ ਤੇ ਸਹੀ ਕਾਢੇ, ਜਨਮ ਜਨਮ ਕੇ ਟੁੱਟੇ ਗਾਂਡੇ। ਅੰਨੇ ਮਾਇਆ ਦੇ ਖੂਹ ਵਿੱਚੋਂ, ਹਨੇਰੇ ਵਿੱਚੋਂ ਉਹ ਫਿਰ ਕੱਢਦਾ। ਅਤੇ ਜਨਮ ਕੇ ਟੁੱਟੇ ਗਾਂਡੇ, ਜਨਮ ਦੀ ਜਿਹੜੀ ਟੁੱਟੀ ਹੋਈ ਨਾ ਲਿਵ, ਉਹ ਮੁੜ ਕੇ ਜੋੜ ਦਿੰਦਾ। ਟੁੱਟੀ ਗਾਂਡਨ ਹਾਰ ਗੋਪਾਲ, ਸਭ ਜਿਹਾਂ ਪਿਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਏ, ਤਿਸ ਤੇ ਬਿਰਤਾ ਕੋਏ ਨਾ। ਰੇ ਮਨ ਮੇਰੇ ਸਦਾ ਹਰ ਜਾਪ, ਆਪਣਾ ਸੀ ਪ੍ਰਵਿਆਪੇ ਆਪ। ਜਨਮ ਕੇ ਟੁੱਟੇ ਗਾਂਡੇ, ਕਿਰਪਾ ਤਾਰ ਰੱਖੇ ਕਰੇ ਆਪਣੇ। ਉਹ ਆਪਦੇ ਬਣਾ ਲੈਂਦਾ, ਅੰਗੀਕਾਰ ਕਰ ਲੈਂਦਾ, ਸਵੀਕਾਰ ਕਰ ਲੈਂਦਾ। ਮਿਲ ਸਾਧੂ ਗੋਬਿੰਦ ਧਿਆਵਨ। ਤੇਰੀ ਕੀਮਤ ਕਹਿ ਨਾ ਜਾਏ। ਹੇ ਵਾਹਿਗੁਰੂ, ਤੂੰ ਐਡਾ ਬੇਅੰਤ ਵਾ, ਮੈਂ ਕਿਵੇਂ ਬਿਆਨ ਕਰ ਸਕਦਾ ਤੇਰੀ ਕੀਮਤ। ਅਚਰਜ ਰੂਪ ਵੱਡੀ ਵਡਿਆਈ। ਪਰ ਇਹ ਗੱਲ ਸੱਚੀ ਆ ਕਿ ਤੇਰਾ ਰੂਪ ਅਚਰਜ ਆ। ਯੂਰ ਫੈਸੀਨੇਟਿੰਗ, ਯੂਰ ਫਾਰਮ ਇਜ਼ ਫੈਸੀਨੇਟਿੰਗ, ਯੂਰ ਜੋਤ ਇਜ਼ ਫੈਸੀਨੇਟਿੰਗ। ਵੱਡੀ ਵਡਿਆਈ, ਐਂਡ ਵਟ ਐਵਰ ਯੂ ਹੈਵ ਕ੍ਰੀਏਟਡ ਇਜ਼ ਫੈਸੀਨੇਟਿੰਗ। ਅਤੇ ਵੱਡੀ ਵਡਿਆਈ ਆ ਤੇਰੀ, ਤੇਰੀ ਮਹਾਨਤਾ ਵੱਡੀ ਆ। ਮੈਂ ਕੀ ਮੰਗਦਾ?
ਭਗਤ ਦਾਨ ਮੰਗੈ ਜਨ ਤੇਰਾ। ਮੈਂ ਜਨ ਬਣ ਕੇ ਨਿਮਰਤਾ ਦੇ ਵਿੱਚ ਮੈਂ ਤੇਰੇ ਤੋਂ ਭਗਤੀ ਦਾਨ ਮੰਗਦਾ। ਨਾਨਕ ਬਲ ਬਲ ਜਾਣਾ, ਤੇਰੇ ਸਦਾ ਮੈਂ ਬਲਹਾਰ ਜਾਣਾ, ਸਦਕੇ ਜਾਣਾ ਹੈ ਵਾਹਿਗੁਰੂ, ਮੈਨੂੰ ਭਗਤੀ ਦਾਨ ਦੇ, ਨਾਮ ਦਾਨ ਦੇ। ਵਾਹ। ਹਾਂਜੀ ਸੰਗਤ ਜੀ, that is the ਸੋਲ੍ਹੇ ਦੀ ਵਿਆਖਿਆ। I don't know what time it is. We have, it's already almost 8:15. We will do about 15-20 minutes of Simran as we can, and then we will conclude the Viakhia for tonight. Guru
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।